सत श्री अकाल जी। हमदर्द टीवी देखने वाले सारे दर्शकों का बहुत बहुत स्वागत है। प्रोग्राम इमीग्रेशन मैटर्स विच मैं हाँ तरनजीत कौर घुमन। जिवें कि तुसीं जानते हो कि इस प्रोग्राम के जरिए असीं कोशिश करते हुंदे हां कि तुहानूं कैनेडियन इमीग्रेशन संबंधी सही और वाजिब जानकारी दी जा सके। सो जेकर तुहाडी भी कोई क्वारी हैगी, तुसीं कुछ पुछना चाहुंदे हो इमीग्रेशन के संबंध विच, तां तुसीं सानूं अज दे इस लाइव प्रोग्राम विच कॉल कर सकते हो। साडे नाल तुहाडे सवालों के जवाब देणगे CIC इमीग्रेशन तो मिस्टर गैरी विर्क जी, जो कि इस वक्त साडे नाल स्टूडियो विच मौजूद ने। बहुत बहुत स्वागत है सर तुहाडा। शुक्रिया तरनजीत ते सारे दर्शकों नूं मेरे ਵੱਲੋਂ सत श्री अकाल। सर जिवें कि ਅਸੀਂ ਜਾਣਦੇ ਹਾਂ ਕਿ ਇਸ ਟਾਈਮ ਕੈਨੇਡਾ ਡ੍ਰੀਮ ਡੈਸਟੀਨੇਸ਼ਨ ਬਣਿਆ ਹੋਇਆ ਬਹੁਤੇ ਲੋਕਾਂ ਦੀ, ਤੇ ਇੱਥੇ ਹਰ ਕੋਈ ਆਉਣਾ ਚਾਹੁੰਦਾ। ਕੋਈ ਐਕਸਪ੍ਰੈਸ ਐਂਟਰੀ ਤੇ ਲਗਾ ਰਿਹਾ, ਕੋਈ ਵਰਕਰ ਵੀਜ਼ਾ ਤੇ ਲਗਾ ਰਿਹਾ। ਜਿਸ ਪ੍ਰਕਾਰ ਇਸ ਟਾਈਮ ਐਕਸਪ੍ਰੈਸ ਐਂਟਰੀ ਦੇ ਸਕੋਰਸ ਬਹੁਤ ਜ਼ਿਆਦਾ ਵੱਧ ਰਹੇ ਨੇ, ਤੇ ਕਈ ਇਹੋ ਜਿਹੇ ਵੀ ਹੈਗੇ ਜਿਹੜੇ ਵਰਕਰ ਵੀਜ਼ਾ ਤੇ ਆ ਕੇ ਆਪਣਾ ਸਕੋਪ ਇੱਥੇ ਦੇਖ ਰਹੇ ਨੇ। ਇਹਦੇ ਵਿੱਚੋਂ ਇੱਕ ਅਸੀਂ ਗੱਲਬਾਤ ਪਿੱਛੇ ਵੀ ਕੀਤੀ ਸੀ ਨੈਨੀ ਦੇ ਬਾਰੇ ਵਿੱਚ, ਤੇ ਉਹਨੂੰ ਲੈ ਕੇ ਬਹੁਤ ਜ਼ਿਆਦਾ ਕੁਆਰੀਜ਼ ਵੀ ਆ ਰਹੀਆਂ ਨੇ। ਕਈ ਵਾਰੀ ਏਦਾਂ ਹੁੰਦਾ ਕਿ ਸਾਰਿਆਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਸੋ ਅੱਜ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਜੋ ਸਵਾਲ ਨੇ ਉਹਨਾਂ ਦੇ ਉੱਤੇ ਅੱਜ ਅਸੀਂ ਗੱਲਬਾਤ ਕਰੀਏ ਕਿ ਨੈਨੀ ਦੇ ਬਾਰੇ ਵਿੱਚ ਜਿਹੜੇ ਨਵੇਂ ਚੇਂਜਸ ਕੀ ਕੋਰਸ ਦੇ ਵਿੱਚ ਕੀ ਕੋਈ ਦੇਖਣ ਨੂੰ ਮਿਲੇ ਨੇ। बिल्कुल तरन जी, जी पहला तुसीं गल शुरू की है कि इमीग्रेशन की इंटेक हर साल कैनेडा विच होनी लाजमी है, हो रही है। तो पिछले साल भी एक रैकड होया कि जिहड़ा 3 लाख तो वध PR के तौर पर इमीग्रेंट्स इस कंट्री पहुंचे ने। ਆਪਾਂ ਨੂੰ ਸਭ ਨੂੰ ਪਤਾ कि कैनेडा कंट्री ऑफ इमीग्रेंट्स है, तो ਉਹਦੇ 'ਚ ਇਹ कि हर साल पॉपूलेशन का 1% इमीग्रेशन की इंटेक की जाती है। ਜਦੋਂ ਇਹ ਵਾਲੀ ਕੈਟੇਗਰੀ ਦੀ ਗੱਲ ਕਰਦੇ ਹਾਂ ਜਾਂ ਨੰਬਰ ਦੀ ਗੱਲ ਕਰਦੇ ਹਾਂ, ਤਾਂ ਉਹ ਇੰਡੀਵਿਜੂਅਲ ਜਿਹੜੇ PR ਦੇ ਤੌਰ ਤੇ ਪਹੁੰਚਦੇ ਨੇ। ਸੋ 1911 ਦੇ ਵਿੱਚੋਂ ਤੇ 1913 ਵਿੱਚੋਂ ਦੈਨ 2018 ਤੇ 2019 ਵਿੱਚ 3-3 ਲੱਖ ਤੋਂ ਵੱਧ PR ਦੇ ਤੌਰ ਤੇ ਇੰਡੀਵਿਜੂਅਲ ਪਹੁੰਚੇ ਨੇ। ਸੋ ਪਿਛਲੇ ਦੇ ਨੰਬਰ ਗੱਲ ਕਰ ਲਈਏ 2019 ਦੀ 3,41,000 ਟੋਟਲ PR ਕੀਤੇ ਗਏ, ਜਿਹਦੇ ਵਿੱਚ ਮੋਸਟਲੀ ਜਿਹੜੇ ਮੈਜੋਰਟੀ ਸੀਗੀ ਉਹ ਹੈਗੀ ਸਕਿਲਡ ਵਰਕਰ। तो ਜਿਹੜੇ 58% ਸਕਿਲਡ ਵਰਕਰ ਤੌਰ ਤੇ ਆਉਂਦੇ ਨੇ, ਜਿਹੜੇ ਕਿ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਚੱਲਦਾ ਹੈ, ਐਕਸਪ੍ਰੈਸ ਐਂਟਰੀ ਪ੍ਰੋਗਰਾਮ ਚੱਲ ਰਿਹਾ ਹੈ। ਉਹਦੇ ਚ ਕਈ ਹੋਰ ਫਰਦਰ 3 ਜਿਹੜੇ ਮੇਨ ਸਟਰੀਮ ਚੱਲ ਰਹੀਆਂ ਨੇ। ਸਕਿਲਡ ਟ੍ਰੇਡ ਪਰਸਨ ਆ ਗਿਆ, ਦੈਨ ਜਿਹੜੇ ਵਿਦਿਆਰਥੀ ਪਹੁੰਚੇ ਹੋਏ ਨੇ ਉਹਨਾਂ ਦੀ ਫਾਈਲ ਵੀ ਜਿਹੜੀ ਲੱਗਦੀ ਹੈ ਉਹ ਵੀ ਐਜ਼ ਅ ਸਕਿਲਡ ਵਰਕਰ ਹੀ ਡੈਸਟਾਈਨ PR ਹੁੰਦੇ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚੋਂ। ਦੈਨ ਉਹ ਤੋਂ ਬਾਅਦ ਆ ਜਾਂਦੇ ਨੇ ਜਿਹੜੇ ਫੈਮਿਲੀ ਕਲਾਸ ਦੇ ਰਾਹੀਂ ਆਉਂਦੇ ਨੇ, ਸਪਾਊਜ਼ਲ ਹੋ ਗਏ, ਪੇਰੈਂਟਲ ਹੋ ਗਏ। ਦੈਨ ਜਿਹੜੇ 15-17% ਜਿਹੜੇ ਕਿ ਰਿਫਿਊਜੀ ਪੁਰਾਣੇ ਚੱਲੇ ਹੋਏ ਨੇ ਜਾਂ ਰਿਫਿਊਜੀ ਕਲੇਮ ਵਾਲੇ ਅਪਰੂਵ ਹੁੰਦੇ ਨੇ ਜਾਂ ਕਿ ਹਿਊਮੈਨਿਟੇਰੀਅਨ ਗਰਾਊਂਡ ਤੇ ਹੁੰਦੇ ਨੇ। ਸੋ ਇਦਾਂ ਦੀ ਕੈਟਾਗਰੀ ਦੇ ਕੁੱਲ ਮਿਲਾ ਕੇ ਜਿਹੜਾ ਆਪਣਾ ਇਹ ਤਾਂ ਹੈਗੇ ਨੇ PR। ਤੁਸੀਂ ਹੁਣੀ ਗੱਲ ਕੀਤੀ ਕਿ ਉਸ ਤੋਂ ਬਿਨਾਂ ਵਰਕਰਸ ਵੀ ਬਹੁਤ ਹੁੰਦੇ ਨੇ। ਸੋ ਇੱਕ ਜਿੱਦਾਂ ਕਹਿ ਲਓ ਕਿ ਜਿਹੜੇ ਵਰਕਰਸ ਕੈਟਾਗਰੀ ਆ ਗਈ, ਉਹ ਇੱਕ ਟੈਂਪਰੇਰੀ ਰੈਜ਼ੀਡੈਂਟ ਵੀਜ਼ੇ ਹੁੰਦੇ ਨੇ, ਟੈਂਪਰੇਰੀ ਸਟੇਟਸ ਤੇ ਹੁੰਦੇ ਨੇ ਸਾਰੇ। ਉਹ ਚ ਟੈਂਪਰੇਰੀ ਫੋਰਨ ਵਰਕਰ ਵੀ ਆ ਰਹੇ ਨੇ, ਔਰ ਜਿਹੜੇ ਵੀ ਵਰਕਰ ਆ ਰਹੇ ਨੇ ਉਹਨਾਂ ਵਿੱਚੋਂ ਸਭ ਤੋਂ ਵੱਧ ਪ੍ਰਚਲਿਤ ਅੱਜ ਕੱਲ ਜਿਹੜਾ ਚੱਲ ਰਿਹਾ ਔਰ ਜਿਹੜੀ ਹਰ ਪਰਿਵਾਰ ਦੀ ਜ਼ਰੂਰਤ ਹੈ ਉਹ ਹੈਗਾ ਨੈਨੀ ਵਰਕਰ ਪ੍ਰੋਗਰਾਮ। ਸੋ ਉਹਦੇ ਸੰਬੰਧੀ ਜਿਹੜਾ ਵੀ ਆਪਾਂ ਹੁਣ ਕੁਐਸਚਨ ਹੈਗੇ ਨੇ ਸਾਰੇ ਆਪਾਂ ਡਿਸਕਸ ਕਰਦੇ ਹਾਂ। ਸੋ ਜਿਵੇਂ ਇਹਦੇ ਚ ਨੈਨੀ ਦਾ ਜ਼ਿਕਰ ਆਇਆ, ਤਾਂ ਨੈਨੀ ਪ੍ਰੋਗਰਾਮ ਕਈ ਸਾਲਾਂ ਦਾ ਚੱਲ ਰਿਹਾ। ਸੋ ਇਹਦਾ ਹਰ 5 ਸਾਲ ਦਾ ਪਾਇਲਟ ਹੁੰਦਾ ਹੈ, ਜਾਂ ਕਹ ਲਓ ਕਿ 5 ਸਾਲ ਬਾਅਦ ਪ੍ਰੋਗਰਾਮ 'ਚ ਤਬਦੀਲੀਆਂ ਕੀਤੀਆਂ ਜਾਂਦੀਆਂ ਨੇ। ਜਿਹੜੀ ਪਿਛਲੀ ਤਬਦੀਲੀ ਸੀਗੀ, ਜਿਹੜਾ ਪਾਇਲਟ ਸੀਗਾ ਉਹ ਨਵੰਬਰ 2019 ਚ ਖਤਮ ਹੋਣਾ ਸੀਗਾ, ਤੇ ਪਿਛਲਾ ਸਾਲ ਇਲੈਕਸ਼ਨ ਈਅਰ ਸੀ ਕੈਨੇਡਾ ਦਾ। ਤੇ ਅਕਤੂਬਰ ਦੇ ਵਿੱਚ ਡਿਪਾਰਟਮੈਂਟ ਨੇ, ਜਦੋਂ ਪੁਰਾਣੀ ਸਰਕਾਰ ਦੇ ਮਿਨਿਸਟਰ ਸਾਹਿਬ ਸੀ, ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਜਿਹੜੀਆਂ ਤਬਦੀਲੀਆਂ ਤਾਂ ਕਰ ਰਹੇ ਹਾਂ, ਉਹ ਅਨਾਉਂਸ ਕਰਤੀਆਂ ਕੀ ਹੋਈਆਂ ਨੇ। ਤੇ ਜਿਹੜੀਆਂ ਤਬਦੀਲੀਆਂ ਹੋਈਆਂ ਨੇ ਉਹ ਵਧੀਆ ਪ੍ਰੋਗਰਾਮ ਦੇ ਵਿੱਚ ਪੋਜ਼ਿਟਿਵ ਹੋਈਆਂ ਨੇ, ਜਿਹੜੀਆਂ ਹੋਣੀਆਂ ਸੀਗੀਆਂ, ਜਿਹੜੀ ਚਾਹੀਦੀਆਂ ਸੀਗੀਆਂ ਕਈ ਸਾਲਾਂ ਦੀਆਂ। ਤਾਂ ਪਰ ਉਹਨਾਂ ਨੇ ਇਹਦੀ ਡੇਟ ਪ੍ਰੀਪੋਨ ਕਰਤੀ। ਅਕਤੂਬਰ ਚ ਅਨਾਉਂਸ ਕਰ ਰਹੇ ਨੇ, ਨਵੰਬਰ ਚ ਇਲੈਕਸ਼ਨ ਸੀਗੀਆਂ, ਤਾਂ ਪ੍ਰੀਪੋਨ ਕਰਕੇ ਜੂਨ 2019 ਤੋਂ ਲਾਗੂ ਕਰਤਾ ਜਿਹੜਾ ਨਵਾਂ ਪਾਇਲਟ ਸੀਗਾ। ਹੁਣ ਜਿਹੜੀ ਪਹਿਲੀ ਤਬਦੀਲੀ ਹੋਈ ਹੈ ਕਿ ਇਸ ਪ੍ਰੋਗਰਾਮ ਦੀ ਐਪਲੀਕੇਸ਼ਨ ਉੱਤੇ ਕੈਪ ਲੱਗੀ ਹੈ। ਪਹਿਲਾਂ ਹੁੰਦਾ ਸੀ ਕਿ ਜਿੰਨੀਆਂ ਮਰਜ਼ੀ ਐਪਲੀਕੇਸ਼ਨਾਂ ਸਾਲ ਦੀਆਂ ਤੁਸੀਂ ਅਪਲਾਈ ਕਰ ਸਕਦੇ ਹੋ, ਤੇ ਹੁਣ ਜਿਹੜੀ ਟੋਟਲ ਨੰਬਰ ਆਫ ਐਪਲੀਕੇਸ਼ਨ ਹਰ ਸਾਲ ਲਈ ਜਾਏਗੀ ਨੈਨੀ ਵਰਕਰ ਪ੍ਰੋਗਰਾਮ ਦੇ ਵਿੱਚੋਂ 5500 ਐਪਲੀਕੇਸ਼ਨ ਹੀ ਸਾਰੀ ਉਹ। ਦੋ ਕੈਟੇਗਰੀ ਹੈਗੀਆਂ ਨੈਨੀ ਵਰਕਰਸ ਦੀਆਂ। ਇੱਕ ਚਾਈਲਡ ਕੇਅਰ ਗਿਵਰ ਦੇ ਤੌਰ ਤੇ ਆ ਜਿਹੜਾ ਬੱਚਿਆਂ ਦੀ ਸਾਂਭ ਸੰਭਾਲ ਲਈ ਆਏਗਾ, ਤੇ ਦੂਜਾ ਹੈਗਾ ਜਿਹੜਾ ਬਜ਼ੁਰਗਾਂ ਵਾਸਤੇ ਜਿਹੜੀ ਲੋੜ ਪੈਂਦੀ ਹੈ। ਤੇ 2750 ਚਾਈਲਡ ਕੇਅਰ ਗਿਵਰ ਦੀਆਂ ਅਰਜ਼ੀਆਂ ਲਈਆਂ ਜਾਣਗੀਆਂ ਸਾਲ ਦੀਆਂ, ਤੇ 2750 ਜਿਹੜੀਆਂ ਹੈਗੀਆਂ ਨੇ ਬਜ਼ੁਰਗਾਂ ਦੀ ਸਾਂਭ ਸੰਭਾਲ ਵਾਸਤੇ, ਦੇਖਭਾਲ ਵਾਸਤੇ, ਉਹ ਲਈਆਂ ਜਾਣਗੀਆਂ। ਤੇ ਸ਼ੁਰੂ ਕੀਤਾ ਸੀਗਾ ਜੂਨ 2019 ਤੋਂ। ਤੇ ਇਹ ਜਿਹੜਾ ਪ੍ਰੋਗਰਾਮ ਹੈਗਾ ਹਮੇਸ਼ਾ ਇਹਦੀ ਜ਼ਰੂਰਤ ਰਹੀ ਹੈ, ਔਰ ਹਰ ਪਰਿਵਾਰ ਦੇ ਵਿੱਚ ਇਹਦੀ ਜ਼ਰੂਰਤ ਰਹਿੰਦੀ ਹੈ, ਖਾਸ ਕਰਕੇ ਜਿੱਥੇ ਬੱਚੇ ਨਿੱਕੇ ਨੇ, ਦੋਨੋਂ ਜਣੇ ਕੰਮ ਤੇ ਜਾਂਦੇ ਨੇ, ਤੇ ਬੱਚੇ ਦੀ ਸਾਂਭ ਸੰਭਾਲ ਲਈ ਤੁਸੀਂ ਉਸ ਨੈਨੀ ਨੂੰ ਹਾਇਰ ਕਰੋਗੇ ਜਿਹਦੇ ਤੁਹਾਨੂੰ ਭਰੋਸਾ ਹੈ, ਟਰਸਟ ਹੈ। ਕਿਉਂਕਿ ਬੱਚਿਆਂ ਦੀ ਸਾਂਭ ਸੰਭਾਲ ਦਾ ਕੁਐਸਚਨ ਆਉਂਦਾ, ਔਰ ਇੱਥੇ ਵੈਸੇ ਵੀ ਇਹ ਕੰਟਰੀ ਹੈ ਜਿਹੜੀ ਬੱਚਿਆਂ ਦੇ ਬੈਨੀਫਿਟ ਵਾਸਤੇ, ਬੱਚਿਆਂ ਦੀ ਸੇਫਟੀ ਵਾਸਤੇ ਸਭ ਤੋਂ ਵੱਧ ਕਾਨੂੰਨ ਬਣੇ ਹੋਏ ਨੇ। ਦੂਜੇ ਪਾਸੇ ਬਜ਼ੁਰਗਾਂ ਵਾਸਤੇ ਲੋੜ ਪੈਂਦੀ ਹੈ ਕਿ ਬਜ਼ੁਰਗ ਇਕੱਲੇ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ, ਜਾਂ ਸੀਨੀਅਰ ਹੋ ਚੁੱਕੇ ਨੇ। ਉੱਥੇ ਵੀ ਆਪਾਂ ਨੂੰ ਵਰਕਰ ਉਹੀ ਚਾਹੀਦਾ ਜਿਹੜਾ ਤੁਸੀਂ ਹਾਇਰ ਕਰ ਸਕੋ, ਜਿਹੜਾ ਤੁਹਾਡੇ ਪਰਿਵਾਰ ਦੇ ਅਨੁਸਾਰ ਔਰ ਜੋ ਤੁਹਾਡੀ ਜ਼ਰੂਰਤ ਦੇ ਅਨੁਸਾਰ ਸਹਿਯੋਗ ਹੋਵੇ, ਤੇ ਉਹੀ ਵਰਕਰ ਆਪਾਂ ਹਾਇਰ ਕਰਨਾ ਹੁੰਦਾ। ਤੇ ਦੂਜੀ ਗੱਲ, ਇਹ ਵਰਕਰ ਜਿੱਦਾਂ ਵਿਦਿਨ ਕੈਨੇਡਾ ਬਿਲਕੁਲ ਸ਼ਾਰਟੇਜ ਦੇ ਵਿੱਚ ਹੈਗੇ ਨੇ, ਹੈ ਹੀ ਨਹੀਂ, ਤਾਂ ਹੀ ਉਸ ਕੈਟਾਗਰੀ ਦੀ ਪ੍ਰੋਗਰਾਮ ਚੱਲ ਰਿਹਾ ਕਿ ਬਾਹਰੋਂ ਵਰਕਰ ਹਰ ਸਾਲ ਇਹਨੇ ਮੰਗਾਏ ਜਾਣਗੇ। तो हर साल ही
5500 ਐਪਲੀਕੇਸ਼ਨਾਂ ਲਈਆਂ ਜਾਣਗੀਆਂ। ਸੋ ਜਿਹੜੀ ਪਹਿਲੀ ਇੱਕ ਇਹਦੀ ਡਿਟੇਲ ਸੀਗੀ। ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਕੈਪ ਲੱਗ ਚੁੱਕਿਆ ਵਾ, ਹੁਣ ਜਿਵੇਂ ਅਸੀਂ ਗੱਲ ਕੀਤੀ ਹੈ ਕਿ 2019 ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਸੀ, ਕੀ ਇਹ ਕੈਪ ਹੈ 2019 ਦੇ ਵਿੱਚ ਪੂਰਾ ਹੋ ਗਿਆ ਜਾਂ ਫਿਰ ਇਹਨੂੰ ਅੱਗੇ ਫਰਦਰ ਕੰਟੀਨਿਊ ਕੀਤਾ ਜਾਏਗਾ? ਇਹਨੂੰ ਲੈ ਕੇ ਵੀ ਬਹੁਤ ਹੈ ਕਿ ਹੁਣ ਸਾਲ ਖਤਮ ਹੋ ਗਿਆ ਕਿਉਂਕਿ ਸਾਲ ਨੈਕਸਟ ਸ਼ੁਰੂ ਹੋ ਰਿਹਾ ਹੈ। ਬਿਲਕੁਲ, ਸੋ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਇਹੀ ਬਹੁਤ ਜ਼ਿਆਦਾ ਸਾਰੇ ਕਲਾਇੰਟ ਦੇ ਵਿੱਚ ਹਰ ਪਾਸੋਂ ਕਾਲਸ ਹੁੰਦੀਆਂ ਨੇ, ਕੁਐਰੀਜ਼ ਹੁੰਦੀਆਂ ਨੇ ਕਿ ਲੋਕਾਂ ਦੇ ਵਿੱਚ ਇਹ ਚੱਲਦਾ ਕਿ ਜਿਹੜਾ ਇਹ 5500 ਨੰਬਰ ਸੀਗਾ 31 ਦਸੰਬਰ 19 ਨੂੰ ਖਤਮ ਹੋ ਗਿਆ। ਸੋ ਐਦਾਂ ਨਹੀਂ ਹੈਗਾ ਉਹ, ਕਿਉਂਕਿ ਜੂਨ 2019 ਤੋਂ ਪਾਇਲਟ ਸ਼ੁਰੂ ਹੋਇਆ ਅਗਲੇ 5 ਸਾਲਾਂ ਵਾਲਾ, ਤਾਂ ਉਹਦੇ ਚ ਹਰ ਸਾਲ ਡਿਪਾਰਟਮੈਂਟ ਨੇ 5500 ਐਪਲੀਕੇਸ਼ਨ ਲੈਣੀ ਹੈ। ਤਾਂ ਜੂਨ 2019 ਤੋਂ ਜੂਨ 2020 ਤੱਕ ਪਹਿਲੇ ਸਾਲ ਦੀ ਜਿਹੜੀ ਐਪਲੀਕੇਸ਼ਨ ਦੀ ਇਨਟੇਕ ਕੀਤੀ ਜਾਏਗੀ ਤੇ ਟੈਕਨੀਕਲੀ ਉਹ ਇੱਕ ਕੈਲੰਡਰ ਈਅਰ ਹੋ ਗਿਆ ਜਿਹੜਾ ਪਹਿਲੀ ਸਾਲ ਦੀ ਇਨਟੇਕ ਹੈ। ਉਹ ਦੂਜੇ ਪਾਸੇ ਹੁਣ ਜਿਹੜਾ ਕੁਐਸਚਨ ਇਹ ਆਉਂਦਾ ਕਿ ਇੰਨੀ ਜਲਦੀ ਐਪਲੀਕੇਸ਼ਨਾਂ ਦੀ ਕਿੱਦਾਂ ਕਹ ਲਓ ਕਿ ਫਿਲ ਕੀਤੀਆਂ ਜਾਣਗੀਆਂ। ਤਾਂ ਸਭ ਤੋਂ ਪਹਿਲਾਂ ਜਿਹਦੀ ਇਹਦੀ ਤਬਦੀਲੀ ਹੋਈ ਹੈ, ਜਿਹੜੇ ਅੱਜ ਕੱਲ ਐਪਲੀਕੈਂਟਸ ਨੇ, ਐਪਲੀਕੈਂਟਸ ਦੀ ਐਜੂਕੇਸ਼ਨ ਜਿਹੜੀ ਜੋ ਵੀ ਐਜੂਕੇਸ਼ਨ ਕੀਤੀ ਹੋਈ ਹੈ, ਫॉर ਐਗਜ਼ਾਮਪਲ ਕਿਸੇ ਨੇ BSc ਕੀਤੀ ਹੋਈ ਹੈ ਜਾਂ GM ਨਰਸਿੰਗ ਕੀਤੀ ਹੋਈ ਹੈ, ਤਾਂ ਉਹਨਾਂ ਦੀ ਐਜੂਕੇਸ਼ਨ ਐਵੈਲੂਏਸ਼ਨ ਇੱਥੋਂ ਕੈਨੇਡਾ ਦੇ ਜਿਹੜੇ WS ਹੈਗਾ ਜਾਂ ICS ਹੈਗਾ ਉਹਨਾਂ ਤੋਂ ਹੋਣੀ ਲਾਜ਼ਮੀ ਹੈ, ਜਿਹੜੀ ਕਿ ਪਹਿਲਾਂ ਨਹੀਂ ਹੁੰਦੀ ਸੀ ਇਸ ਵਰਕਰ ਦੇ ਵਾਸਤੇ। ਤੇ ਜਿਹਦੇ ਹੁਣ ਐਵੈਲੂਏਸ਼ਨ ਦਾ ਜ਼ਿਕਰ ਆ ਗਿਆ, ਤੇ ਇਹ ਐਵੈਲੂਏਸ਼ਨ ਜਿੱਥੇ ਹੋ ਰਹੀ ਹੈ ਤਾਂ ਪਹਿਲਾਂ ਹੀ ਕਈ ਸਾਲਾਂ ਦੇ ਸਕਿੱਲ ਵਰਕਰ ਪ੍ਰੋਗਰਾਮ ਚੱਲ ਰਿਹਾ, ਉਹਦੇ ਜਿਹੜੇ ਵੀ ਐਪਲੀਕੈਂਟਸ ਹੁੰਦੇ ਨੇ ਉਹਨਾਂ ਦੀ ਵੀ ਐਵੈਲੂਏਸ਼ਨ ਵਾਸਤੇ ਉਹਨਾਂ ਨੇ ਐਪਲੀਕੇਸ਼ਨ ਭੇਜੀਆਂ ਹੁੰਦੀਆਂ ਨੇ। ਤਾਂ ਜਿਹੜੇ ਇਹ ਸੈਂਟਰ ਐਵੈਲੂਏਸ਼ਨ ਕਰਨ ਵਾਸਤੇ ਸਿਰਫ 2 ਹੀ ਨੇ, ਤਾਂ ਉੱਥੇ ਹਜ਼ਾਰਾਂ ਹੀ ਐਪਲੀਕੇਸ਼ਨਾਂ ਦਾ ਬੈਕਲੌਗ ਚੱਲ ਰਿਹਾ ਤੇ ਐਵੈਲੂਏਸ਼ਨ ਕਰਨ ਲਈ 6 ਤੋਂ 8 ਮਹੀਨੇ ਦੀ ਵੇਟਿੰਗ ਚੱਲ ਰਹੀ ਹੈ ਜੀ। ਹੁਣ ਇੱਥੇ ਇੱਕ ਗੱਲ ਇਹ ਦੱਸਣੀ ਚਾਹੁੰਦਾ ਕਿ ਜਦੋਂ ਹੁਣ ਅਕਤੂਬਰ ਚ ਲਾਂਚ ਹੋ ਰਿਹਾ ਪ੍ਰੋਗਰਾਮ ਦੀ ਜਿਹੜੀ 5 ਸਾਲ ਦੀ ਨਵੀਂ ਪ੍ਰੋਗਰਾਮ ਆ ਰਿਹਾ, ਤੇ ਉਹਨੂੰ ਪ੍ਰੀਪੋਨ ਕਰਤਾ ਜੂਨ ਚੋਂ। ਤਾਂ ਇੱਕ ਥੋੜੀ ਜਿਹੀ ਗੱਲ ਹੋ ਗਈ ਨਾ, ਆਪਾਂ ਅਕਤੂਬਰ ਚ ਖੜੇ ਆ, ਅਕਤੂਬਰ ਚ ਲੋਕਾਂ ਨੂੰ ਅਨਾਉਂਸ ਕੀਤਾ ਜਾ ਰਿਹਾ ਪਬਲਿਕ ਨੂੰ, ਉਦੋਂ ਅਕਤੂਬਰ ਚ ਪਤਾ ਲੱਗ ਰਿਹਾ। ਤੇ ਜਿਨ੍ਹਾਂ ਨੇ ਸ਼ੁਰੂ ਕੀਤਾ, ਜਿਹਨਾਂ ਨੂੰ ਪਤਾ ਲੱਗਿਆ ਅਸੀਂ ਕੀ ਕੁਝ ਕਰਨਾ, ਸਾਡੀ ਐਲੀਜੀਬਿਲਿਟੀ ਯੋਗਤਾ ਕੀ ਹੈ, ਤਾਂ ਪਹਿਲਾ ਸਟੈਪ ਸੀਗਾ ਐਪਲੀਕੈਂਟ ਦੀ ਐਜੂਕੇਸ਼ਨ ਦੀ ਐਵੈਲੂਏਸ਼ਨ। ਤਾਂ ਉਹ ਜਦੋਂ ਹੁਣ ਅਕਤੂਬਰ ਤੋਂ ਬਾਅਦ ਭੇਜੀ ਹੈ ਕਿਸੇ ਨੇ, ਤਾਂ ਉਹਨੂੰ 6 ਤੋਂ 8 ਮਹੀਨੇ ਲੱਗ ਰਹੇ ਨੇ। ਤੇ ਉਹ ਦੂਜੇ ਪਾਸੇ ਪੈਨਿਕ ਹੋਣ ਦੀ ਲੋੜ ਨਹੀਂ ਕਿਸੇ ਨੂੰ, ਤਾਂ ਉਹ ਵੈਲੂਏਸ਼ਨ ਆਏਗੀ। ਉਦੋਂ ਨਾਲ ਥੋੜੀ ਹੋਰ ਯੋਗਤਾਵਾਂ ਨੇ ਕਿ ਤੁਹਾਡੇ ਕੋਲ ਆਇਲਟਸ ਵੀ ਹੋਣੀ ਜ਼ਰੂਰੀ ਹੈ, ਤੁਹਾਡੇ ਹੋਰ ਸਾਰੇ ਡਾਕੂਮੈਂਟਸ ਹੋਣੇ ਚਾਹੀਦੇ ਨੇ, ਦੈਨ ਤੁਹਾਡੇ EMPLOYER ਦੀ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ। ਤੇ ਜਦੋਂ ਐਵੈਲੂਏਸ਼ਨ ਆਏਗੀ ਉਹਦਾ ਨਾਲ ਸਰਟੀਫਿਕੇਸ਼ਨ ਅਟੈਚ ਹੋਏਗਾ, ਤਾਂ ਤੁਹਾਡੀ ਫਾਈਲ ਕੰਪਲੀਟ ਹੋਏਗੀ, ਤਾਂ ਉਹ ਡਿਪਾਰਟਮੈਂਟ ਨੂੰ ਸਬਮਿਟ ਕੀਤੀ ਜਾਏਗੀ। ਤੇ 6 ਤੋਂ 8 ਮਹੀਨੇ ਅਕਤੂਬਰ ਤੋਂ ਅੱਗੇ ਲਗਾ ਲਓ। ਕਹਿਣ ਤੋਂ ਭਾਵ ਕਿ ਉਹ ਤਾਂ ਇੱਕ ਲੋਕਾਂ ਨੂੰ ਮਿਸਕਮਿਊਨੀਕੇਸ਼ਨ ਸੀ ਕਿ 31 ਦਸੰਬਰ ਨੂੰ ਖਤਮ ਹੋ ਗਿਆ, ਉਹ ਤਾਂ ਜੂਨ 20 ਤੱਕ ਚੱਲਣੀਆਂ ਨੇ। ਤੇ ਹੁਣ ਇੱਕ ਇਹ ਵੀ ਕੁਐਸਚਨ ਹੈ ਕਿ ਹੁਣ ਜੂਨ 20 ਤੱਕ ਜਿੰਨੀਆਂ ਅਰਜ਼ੀਆਂ ਸਬਮਿਟ ਹੋਣਗੀਆਂ ਉਹਨਾਂ ਦੀ ਪ੍ਰੋਸੈਸਿੰਗ ਕਿੰਨੇ ਮਹੀਨੇ ਤੱਕ ਹੋਏਗੀ। ਪਹਿਲੀ ਗੱਲ, ਹੁਣ ਜਦੋਂ ਅਕਤੂਬਰ ਤੋਂ ਚੱਲਿਆ, ਹੁਣ ਤਾਂ ਲੋਕਾਂ ਨੂੰ ਪਤਾ ਲੱਗ ਗਿਆ, ਉਹ ਪ੍ਰੀ ਪਲਾਨ ਕਰ ਲੈਣਗੇ। ਉਹ ਕਰਨਾ ਵੀ ਚਾਹੀਦਾ ਕਿ ਆਪਾਂ ਨੂੰ ਪਤਾ ਲੱਗ ਗਿਆ ਜਿਹੜੇ ਹੁਣ ਨੈਕਸਟ ਲੋਟ ਦੇ ਐਪਲੀਕੈਂਟਸ ਹੋਣਗੇ ਉਹਨਾਂ ਦੀ ਵੈਲਿਡੇਸ਼ਨ ਪਹਿਲਾਂ ਹੋ ਜਾਏਗੀ, ਚਾਹੇ ਤੁਹਾਡੀ ਵਾਰੀ ਇਸ ਲੋਟ ਚ ਆ ਰਹੀ ਹੈ ਜਾਂ ਉਸ ਤੋਂ ਅੱਗੇ ਜਾ ਰਹੀ ਹੈ। ਤਾਂ ਜਿਹੜੀਆਂ ਹੁਣ ਇਸ ਸਾਲ ਦੀਆਂ ਅਰਜ਼ੀਆਂ ਸੀਗੀਆਂ, ਤਾਂ ਉਹਨਾਂ ਨੂੰ ਜਦੋਂ ਕੰਪਲੀਟ ਅਰਜ਼ੀ ਸਬਮਿਟ ਹੋ ਗਈ ਡਿਪਾਰਟਮੈਂਟ ਦੇ ਕੋਲੇ, ਤਾਂ ਜਿੱਥੇ ਐਪਲੀਕੇਸ਼ਨ ਜਾਂਦੀ ਹੈ, ਪਹਿਲਾਂ ਅੱਜਕੱਲ ਕੈਨੇਡੀਅਨ ਸੈਂਟਰਲ ਆਫਿਸ ਜਾਂਦੀ ਹੈ ਐਡਮਿੰਟਨ ਦੇ ਵਿੱਚ, ਜਿਹੜਾ CPC ਆਫਿਸ ਹੈਗਾ, ਉੱਥੋਂ ਪਹਿਲਾਂ ਪਹਿਲੀ ਸਟੇਜ ਦੀ ਫਾਈਲ ਅਪਰੂਵ ਹੋਣੀ ਹੈ, EMPLOYER ਦੀ ਡਾਕੂਮੈਂਟੇਸ਼ਨ, ਦੈਨ ਜੋ ਵੀ ਐਪਲੀਕੈਂਟ ਦੀ ਡਾਕੂਮੈਂਟੇਸ਼ਨ, ਆਲ ਦਾ ਫੀਸ ਵਗੈਰਾ, ਤਾਂ ਉੱਥੇ ਵੀ 8 ਤੋਂ 10 ਮਿੰਟ ਦਾ ਪ੍ਰੋਸੈਸਿੰਗ ਟਾਈਮ ਤਾਂ ਹੈਗਾ। ਤੇ ਦੈਨ ਹੁਣ ਸਾਲ ਵਿੱਚ ਐਪਲੀਕੇਸ਼ਨ ਲੈ ਰਿਹਾ ਡਿਪਾਰਟਮੈਂਟ 5500 ਨੇ ਲੈਣੀ ਹੈ। ਤਾਂ ਜਿਨ੍ਹਾਂ ਦੀ ਪਹਿਲੇ ਸਾਲ 'ਚ ਜਾਂ ਇਹਨਾਂ ਮਹੀਨੇ 'ਚ ਨਹੀਂ ਵਾਰੀ ਤੁਹਾਡੀ ਅਰਜ਼ੀ ਸਬਮਿਟ ਹੋਈ ਜਾਂ ਤੁਸੀਂ ਨਹੀਂ ਕਰ ਸਕੇ, ਤਾਂ ਨੈਚੁਰਲੀ ਅਗਲੇ ਸਾਲ ਦੀ ਇੰਟਰਵਿਊ ਤਾਂ ਹੋਣੀ ਹੈ, ਉਹ ਤਾਂ ਹਰ ਸਾਲ ਹੀ ਹੋਣੀ ਹੈ। ਸੋ ਇਸ ਤਰੀਕੇ ਤੇ ਜਿੰਨੇ ਇੰਡੀਵਿਜੂਅਲਸ ਹੈਗੇ ਨੇ, ਮੇਨ ਅੱਜ ਕੱਲ ਗੱਲ ਇਹ ਹੈ ਕਿ ਤੁਸੀਂ ਆਪਣੀ ਆਪ ਦੀ ਐਲੀਜੀਬਿਲਿਟੀ ਯੋਗਤਾ ਬਣਾਓ, ਆਪਣੇ EMPLOYER ਦੀ ਡਾਕੂਮੈਂਟੇਸ਼ਨ ਪੂਰੀ ਰੱਖੋ, ਆਪਣੀ ਯੋਗਤਾ ਬਣਾਓ, ਤੇ ਉਹ ਐਲੀਜੀਬਿਲਿਟੀ ਫੈਕਟਰਸ ਕੀ ਨੇ ਉਹ ਮੇਨ ਧਿਆਨ ਰੱਖਣ ਵਾਲੀ ਗੱਲ ਹੈਗੀਆਂ, ਜਿਹੜੀਆਂ ਕਿ ਸਭ ਨੂੰ ਪਤਾ ਹੋਣੀ ਚਾਹੀਦੀਆਂ ਨੇ। ਜੀ, ਅਸੀਂ ਐਲੀਜੀਬਿਲਿਟੀ ਫੈਕਟਰਸ ਦੀ ਵੀ ਗੱਲ ਕਰਾਂਗੇ, ਪਰ ਜਿਵੇਂ ਤੁਸੀਂ ਕਿਹਾ ਕਿ ਕੈਪ ਲੱਗ ਚੁੱਕਿਆ, ਜਿਵੇਂ 5500 ਇਸ ਵਾਰ ਪੋਸੀਬਲ ਨਹੀਂ ਲੱਗ ਰਿਹਾ ਕਿ ਹੋ ਪਾਉਣਗੀਆਂ, ਕੀ ਇਹਦਾ ਜਿਹੜਾ ਮਾਰਜਨ ਰਹਿ ਜਾਏਗਾ ਉਸ ਨੂੰ ਨੈਕਸਟ ਵਿੱਚ ਐਡ ਆਨ ਕੀਤਾ ਜਾਏਗਾ ਜਾਂ ਨੈਕਸਟ ਵੀ 5500 ਤੇ ਹੀ ਰਹੇਗਾ? ਹਰ ਸਾਲ 5500 ਐਪਲੀਕੇਸ਼ਨ ਲੈਣੀ ਹੈ। ਹੁਣ ਉਹ ਤਾਂ ਡਿਪਾਰਟਮੈਂਟ ਦੇ ਨੰਬਰਸ ਨੇ। ਹੁਣ ਫੋਰ ਐਗਜ਼ਾਮਪਲ ਜੇ ਅਕਤੂਬਰ ਤੋਂ ਦੱਸਿਆ, ਤਾਂ ਕਈ ਐਪਲੀਕੇਸ਼ਨਾਂ ਆਈ ਥਿੰਕ ਐਪਲੀਕੈਂਟ ਹੀ ਇੰਨੇ ਕਿੰਨੇ ਹਜ਼ਾਰਾਂ ਚ ਹੀ ਨੇ, ਮੋਰ ਦੈਨ 5500 ਹੈਗੇ ਨੇ, ਤਾਂ ਐਪਲੀਕੇਸ਼ਨ ਦਾ ਮਹੀਨੇ ਚ ਨਹੀਂ ਫਿਟ ਹੋ ਸਕਦੀਆਂ ਨੇ। ਪਰ ਜਿਹੜੇ ਐਲੀਜੀਬਲ ਹੋਣਗੇ, ਹੁਣ ਇੱਥੇ ਵੀ ਆਂਦਾ ਕਿ ਫੋਰ ਐਗਜ਼ਾਮਪਲ 5500 ਲੈਣੀਆਂ ਨੇ, ਉੱਥੇ ਉਹਨਾਂ ਕੋਲ 8000 ਐਪਲੀਕੇਸ਼ਨ ਚੱਲੇਗੀ ਜਿਹੜੀ ਇਸ ਸਾਲ ਦੇ ਅਗਲੇ ਜੂਨ 2020 ਤੱਕ। ਤਾਂ ਹੁਣ ਉਹਦੇ ਚ ਵੀ ਇਹ ਹੋਏਗਾ ਕਿ ਜਿਹੜੇ ਇੰਡੀਵਿਜੂਅਲ ਹੈਗੇ ਨੇ, ਕਿਹੜੇ ਐਲੀਜੀਬਲ ਵੱਧ ਨੇ, ਨੈਚੁਰਲੀ ਸਕਰੀਨਿੰਗ ਹੋਏਗੀ ਉੱਥੇ। ਜਿਹੜੀ ਬੇਸਿਕ ਯੋਗਤਾ ਹੈਗੀ ਇਸ ਐਪਲੀਕੈਂਟ ਦੀ, ਜਿਹੜਾ ਵਰਕਰ ਦੇ ਤੌਰ ਤੇ ਆਉਣਾ ਚਾਹੁੰਦਾ ਹੈ, ਔਰ ਜੋ ਡਿਪਾਰਟਮੈਂਟ ਨੇ ਦੱਸਿਆ, ਜੋ ਐਲੀਜੀਬਿਲਿਟੀ ਫੈਕਟਰ ਰੱਖੇ ਹੋਏ ਨੇ ਕਿ ਘੱਟੋ ਘੱਟ +2 ਕੀਤੀ ਹੋਵੇ, ਤੇ +2 ਤੋਂ ਬਾਅਦ ਉਹਨਾਂ ਕੋਲੇ 1 ਸਾਲ ਦਾ ਫੁੱਲ ਟਾਈਮ ਕੋਰਸ ਕੀਤਾ ਹੋਣਾ ਲਾਜ਼ਮੀ ਹੈ। ਤੇ ਜਦੋਂ ਹੁਣ ਆਪਾਂ ਗੱਲ ਕਰਦੇ ਹਾਂ, ਇੱਕ ਤਾਂ ਹੋ ਗਿਆ ਸਿੰਪਲ +2 ਕੀਤੀ ਤੇ ਸਾਲ ਦਾ ਕੋਰਸ ਕਰਕੇ ਉਹ ਆਪਣੀ ਐਲੀਜੀਬਿਲਿਟੀ ਬਣਾ ਰਿਹਾ ਹੈ, ਤੇ ਨਾਲ 6 ਮਹੀਨੇ ਦਾ ਸਾਲ ਦਾ ਕੋਈ ਐਕਸਪੀਰੀਅੰਸ ਹੋਏਗਾ ਜਾਂ ਕਿਸੇ ਨੇ ਹੋਰ ਕੋਰਸ ਕੀਤੇ ਹੋਣਗੇ। ਪਰ ਜਿੱਥੇ ਇੱਕ ਐਪਲੀਕੈਂਟ BSc ਨਰਸਿੰਗ ਦੇ ਖੜਾ,
ਜੀਐਨਐਮ ਨਰਸਿੰਗ ਵਾਲਾ ਵੀ ਹੈਗਾ ਜੀ, ਉਹਦੇ ਕੋਲ ਏਐਨਐਮ ਵਾਲੇ ਹੋ ਸਕਦੇ ਨੇ, ਦੈਨ ਕੋਈ ਐਮਏ ਜੀਬੀਟੀ ਬੀਐਡ ਵਗੈਰਾ ਵਾਲੇ ਵੀ ਹੈਗੇ ਨੇ ਜਿਹੜੇ ਬੱਚਿਆਂ ਦੀ ਸਾਂਭ ਸੰਭਾਲ ਆਉਂਦੇ ਨੇ, ਕੋਈ ਕਿੰਡਰਗਾਰਟਨ ਪੜ੍ਹਾ ਰਿਹਾ, ਕੋਈ ਜੀਬੀਟੀ ਕੀਤਾ, ਈਟੀਟੀ ਵਾਲੇ ਵੀ ਹੈਗੇ ਨੇ। ਜਿੰਨੀ ਤੁਹਾਡੀ ਵੱਧ ਐਜੂਕੇਸ਼ਨ ਯੋਗਤਾ ਹੈਗੀ ਹੈ ਉਹ ਤੁਹਾਨੂੰ ਦੂਜੇ ਐਪਲੀਕੈਂਟ ਤੋਂ ਇੱਕ ਐਜ ਦੇਗੀ। ਤੁਹਾਡੀ ਐਪਲੀਕੇਸ਼ਨ ਨੂੰ ਸਕਰੀਨ ਕਰਨ ਵਾਲੇ ਅਫਸਰ ਨੂੰ ਲੱਗੇ ਕਿ ਹੁਣ ਉਹਨੂੰ ਇਹ ਹੈਗਾ ਕਿ ਜਿਹੜੀਆਂ ਇਹ ਐਪਲੀਕੈਂਟਸ ਨੇ ਉਹ ਤਾਂ ਐਲੀਜੀਬਲ ਹੀ ਬੈਠੇ ਨੇ। ਤੇ ਦੂਜੇ ਪਾਸੇ ਯੋਗਤਾ ਹੈਗੀ ਆਇਲਟਸ ਦੇ ਬੈਂਡ ਲੈਣ ਦੀ, ਉਹਦੀ ਜਿਹੜੀ ਚਾਹੀਦੀ ਹੈ ਰਿਕੁਆਇਰਡ ਹੈਗੀ ਹੈ 5 ਓਵਰਆਲ ਬੈਂਡ ਜਿਹੜੇ ਜਨਰਲ ਵਿੱਚ ਹੋਣੇ ਚਾਹੀਦੇ ਨੇ। ਪਰ ਜਿੱਥੇ ਹੁਣ ਅਸੀਂ ਇਹ ਵੀ ਗਾਈਡ ਕਰਦੇ ਹਾਂ, ਜਿਹੜੇ ਸਾਡੇ ਜਿਹਨੂੰ ਅਸੀਂ ਫਾਈਲ ਅਟੈਂਡ ਕਰਦੇ ਹਾਂ, ਜਿਹੜੇ ਸਾਡੇ ਕਲਾਇੰਟਸ ਨੂੰ ਅਸੀਂ ਗਾਈਡ ਕਰਦੇ ਹਾਂ ਕਿ ਜਿੰਨੇ ਵੱਧ ਬੈਂਡ ਤੁਸੀਂ ਲੈ ਲਓਗੇ ਉਨੇ ਹੀ ਤੁਹਾਡੀ ਵੱਧ ਚਾਂਸਸ ਨੇ ਵੀਜ਼ਾ ਅਪਰੂਵ ਹੋਣ ਦੇ। ਸੋ ਆਪਾਂ ਕੱਲਾ ਇਹ ਨਹੀਂ ਹੈਗਾ ਕਿ 5 ਹੀ ਚਾਹੀਦੇ ਨੇ 5 ਤੇ ਖੜ ਜਾਓ। ਐਪਲੀਕੈਂਟ ਜਿਹਨੇ ਜੀਐਨਐਮ ਕੀਤੀ ਹੈ, ਬੀਐਸਸੀ ਕੀਤੀ ਹੈ, ਉਹਨਾਂ ਕੋਲ ਇੰਗਲਿਸ਼ ਦਾ ਵੀ ਵਧੀਆ ਸੋਰਸ ਹੁੰਦਾ, ਉਹ ਤਿਆਰੀ ਕਰਕੇ 6 6.5 ਬੈਂਡ ਵੀ ਲੈ ਸਕਦੇ ਨੇ। ਪਰ ਉਹ ਤਾਂ ਇੱਕ ਤੁਹਾਡਾ ਆਪਣੀ ਮੈਰਿਟ ਹੈ ਕਿ ਤੁਸੀਂ ਆਪਣੀ ਐਪਲੀਕੇਸ਼ਨ ਨੂੰ ਕਿੰਨੇ ਕੁ ਮੈਰਿਟ ਪੁਆਇੰਟ ਦੇ ਰਹੇ ਹੋ, ਤਾਂ ਕਿ ਅਫਸਰ ਦੇ ਕੋਲ ਫਾਈਲ ਜਾਂਦੀ ਹੈ ਉਹਨੇ ਦੂਜੀਆਂ ਫਾਈਲਾਂ ਦੀ ਜਗ੍ਹਾ ਉਹਨੂੰ ਦਿਖਣਾ ਕਿ ਕਿਹੜੀ ਫਾਈਲ ਦੇ ਉੱਤੇ ਵੱਧ ਪ੍ਰੋਸੈਸਿੰਗ ਉਹਨੂੰ ਐਲੀਜੀਬਲ ਐਪਲੀਕੈਂਟ ਦਿਖ ਰਿਹਾ ਹੈ। ਤੇ ਉਹਦੇ ਨਾਲ ਜਿਹੜਾ ਐਪਲੀਕੈਂਟ ਦੀ ਯੋਗਤਾ ਦੇ ਵਿੱਚ ਇਹ ਫੈਕਟਰ ਆ ਗਏ। ਦੈਨ ਜਿਨ੍ਹਾਂ ਨੇ ਜੀਐਨਐਮ ਨਰਸਿੰਗ ਜਾਂ ਬੀਐਸਸੀ ਕੀਤੀ ਹੈ ਉਹਨਾਂ ਨੇ ਐਕਚੁਅਲ ਜੌਬ ਕੀਤੀ ਹੁੰਦੀ ਹੈ ਜਿਹੜੀ ਕਿ ਐਵੀਡੈਂਸ ਜਨਰਲ ਚੱਲ ਰਿਹਾ ਹੁੰਦਾ, ਪੇਪਰ ਪੂਰਾ ਚੱਲ ਰਿਹਾ ਹੁੰਦਾ, ਕਿਸੇ ਹਸਪੀਟਲ ਕੰਮ ਕਰ ਰਹੇ ਨੇ, ਉੱਥੇ ਜੌਬ ਕਰਦੇ ਨੇ, ਸੈਲਰੀ ਸਿੱਧੀ ਉਹਨਾਂ ਦੇ ਅਕਾਊਂਟ 'ਚ ਆ ਰਹੀ ਹੈ, ਪੇ ਸਟੈਪ ਹੈਗੀਆਂ ਨੇ, ਉਹ ਐਪਲੀਕੈਂਟ ਮੋਰ ਦੈਨ ਕੁਆਲੀਫਾਈ ਹੁੰਦੇ ਨੇ ਕਿ ਵੀਜ਼ਾ ਅਫਸਰ ਨੂੰ ਕੋਈ ਚਾਂਸ ਨਹੀਂ ਹੁੰਦਾ ਕਿ ਇਹਨਾਂ ਨੂੰ ਕਿੱਦਾਂ ਨੈਗੇਟਿਵ ਕਹਾਂ। ਦੂਜੇ ਪਾਸੇ ਹੁਣ ਇਦਾਂ ਦੇ ਬਹੁਤ ਸਾਰੇ ਹਜ਼ਾਰਾਂ ਐਪਲੀਕੈਂਟਸ ਨੇ ਸਾਨੂੰ, ਹੁਣ ਆਪਣੇ ਸਾਡੇ ਕੋਲ ਕਲਾਇੰਟਸ ਆਉਂਦੇ ਰਹਿੰਦੇ ਨੇ ਜਿਨ੍ਹਾਂ ਦਾ ਲੱਗਦਾ ਕਿ ਉਹਨਾਂ ਨੇ ਕੰਮ ਜੇ ਕੀਤਾ ਤਾਂ ਕੰਮ ਦੀ ਉਸ ਤਰੀਕੇ ਦੀ ਐਵੀਡੈਂਸ ਉਹਨਾਂ ਕੋਲ ਨਹੀਂ ਹੁੰਦੀ। ਹਾਲਾਂਕਿ ਅਸੀਂ ਤਾਂ ਹਰ ਕਿਸੇ ਨੂੰ ਗਾਈਡ ਕਰਨਾ, ਪਰ ਬਹੁਤ ਸਾਰੇ ਅਸੀਂ ਕੇਸ ਦੇਖਦੇ ਹਾਂ ਕਿ ਉਹ ਕਹਿੰਦੇ ਜੀ ਠੀਕ ਹੈ ਜੀ ਮੈਂ ਤਾਂ ਆਪਣੇ ਕਿਸੇ ਰਿਸ਼ਤੇਦਾਰ ਦੇ ਕੋਲ ਬੱਚਿਆਂ ਦੀ ਸਾਂਭ ਸੰਭਾਲ ਕੀਤੀ ਹੈ ਜਾਂ ਬਜ਼ੁਰਗ ਦੀ ਕੀਤੀ ਹੈ। ਹੁਣ ਇੱਕ ਐਪਲੀਕੈਂਟ ਇੱਕ ਜੌਬ ਕਰਦਾ ਕਿਸੇ ਹਸਪਤਾਲ ਦੇ ਵਿੱਚ ਜਾਂ ਕੋਈ ਗਵਰਨਮੈਂਟ ਜੌਬ ਹੈਗੀ ਹੈ ਸਕੂਲ ਦੇ ਵਿੱਚ ਜਾਂ ਕੋਈ ਪ੍ਰਾਈਵੇਟ ਸਕੂਲ 'ਚ ਕਿਤੇ ਵੀ ਹੋਏ, ਉੱਥੇ ਇੱਕ ਸੈਲਰੀ ਸਿਸਟਮ ਚੱਲਿਆ ਹੋਇਆ, ਉਹਦਾ ਔਨ ਰੋਲ ਜਾ ਰਿਹਾ ਹੈ, ਡੇਲੀ ਉੱਥੇ ਅਟੈਂਡ ਕਰ ਰਿਹਾ ਹੈ, ਸਿਸਟਮ ਦੇ ਅਕੋਰਡਿੰਗ ਸਾਰਾ ਫਾਈਲ ਵਿੱਚ ਨਜ਼ਰ ਆਉਂਦਾ ਹੈ। ਦੈਨ ਉਦਾਂ ਦੇ ਐਪਲੀਕੈਂਟ ਦੀ ਜਿਹੜੀ ਗ੍ਰੋਸ ਇਨਕਮ ਹੈ, ਹਾਲਾਂਕਿ ਇੰਡੀਆ ਕੋਈ ਟੈਕਸ ਭਰਨ ਦਾ ਬਹੁਤਾ ਰੁਝਾਨ ਨਹੀਂ ਹੈਗਾ, ਪਰ ਕਈ ਜਿਹੜੇ ਸਿਆਣੇ ਇੰਡੀਵਿਜੂਅਲ ਹੈਗੇ ਨੇ ਜਾਂ ਉਹਨਾਂ ਦੀ ਟੈਕਸੇਬਲ ਇਨਕਮ ਹੈਗੀ ਵੀ ਹੈ ਜਾਂ ਕਈ ਵਾਰੀ ਸਿਸਟਮ ਇਹ ਹੁੰਦਾ ਡਿਪਾਰਟਮੈਂਟ ਦਾ ਜਾਂ ਜਿੱਥੇ ਵੀ ਜੌਬ ਕਰਦੇ ਨੇ ਤਾਂ ਉਹਨਾਂ ਕੋਲ ਆਈਟੀਆਰ ਵੀ ਹੋ ਸਕਦੀ ਹੈ। ਤਾਂ ਇਦਾਂ ਦੇ ਜਿਹੜੇ ਐਵੀਡੈਂਸ ਨੇ ਉਹ ਮੋਰ ਦੈਨ ਇਨਫ ਹੋ ਸਕਦੇ ਨੇ ਤੁਹਾਡੇ ਵਾਸਤੇ ਜਦੋਂ ਤੁਸੀਂ ਜੌਬ ਆਪਣੀ ਕਰਕੇ ਐਵੀਡੈਂਸ ਦਿੰਦੇ ਹੋ। ਸਭ ਤੋਂ ਮੇਨ ਜਿਹੜਾ ਇਹ ਫਾਈਲ ਦਾ ਫੋਕਸ ਹੈਗਾ ਉਹ ਹੈਗਾ ਇੱਕ ਤਾਂ ਐਪਲੀਕੈਂਟ ਵੱਲੋਂ ਉਹਦੀ ਇੰਪਲੋਇਮੈਂਟ ਦੀ ਐਵੀਡੈਂਸ, ਤੇ ਦੂਜੇ ਪਾਸੇ ਜਿਹੜਾ EMPLOYER ਹੈਗਾ ਉਹਦੀ ਡਾਕੂਮੈਂਟੇਸ਼ਨ ਵਾਸਤੇ ਕਿ ਪਰਪਸ ਕੀ ਹੈਗਾ, ਤੁਸੀਂ ਨੈਨੀ ਕਿਉਂ ਬੁਲਾ ਰਹੇ ਹੋ, ਤੁਹਾਨੂੰ ਕਿਉਂ ਚਾਹੀਦੀ ਹੈ, ਉਹ ਪ੍ਰੂਵ ਕਰਨਾ ਹੁੰਦਾ ਆਪਾਂ ਸਬਮਿਸ਼ਨ ਦੇ ਵਿੱਚੋਂ। ਸਰ ਕਈ ਵਾਰ ਕੀ ਹੁੰਦਾ ਜਿਵੇਂ ਇੰਡੀਆ ਬੈਠੇ ਕੁਝ ਏਜੰਟਸ ਹੁੰਦੇ ਆ ਉਹ ਇਹ ਗੱਲ ਨੂੰ ਗਾਈਡ ਕਰਦੇ ਆ ਕਿ ਜੇ ਤੁਹਾਡਾ ਆਪਦੇ ਜਿਹੜੇ ਤੁਹਾਨੂੰ ਸਪਾਂਸਰ ਕਰ ਰਹੇ ਨੇ ਤੁਹਾਡੇ ਲਈ ਲੈਟਰ ਭੇਜ ਰਹੇ ਨੇ ਉਹਨਾਂ ਦੇ ਨਾਲ ਕੋਈ ਰਿਲੇਸ਼ਨਸ਼ਿਪ ਸ਼ੋ ਨਾ ਕਰੋ, ਇਹਦੇ ਨਾਲ ਤੁਹਾਡੇ ਕੇਸ ਦੇ ਉੱਤੇ ਕੁਝ ਇਹਦਾ ਮਾੜਾ ਇਫੈਕਟ ਪੈ ਸਕਦਾ ਕਿ ਕੱਲ ਨੂੰ ਇਹਨਾਂ ਸ਼ੋ ਕਰਨਗੇ ਇੱਕ ਇਮੀਗ੍ਰੇਸ਼ਨ ਸੀ ਇਸ ਚੀਜ਼ ਦਾ ਪਰਪਸ। ਦੇਖੋ ਜਿਹੜਾ ਕੁਐਸਚਨ ਹੈਗਾ ਥੋੜਾ ਇੰਪੋਰਟੈਂਟ ਕੁਐਸਚਨ ਹੈਗਾ, ਬਿਲਕੁਲ ਇੱਕ EMPLOYEE ਐਂਡ EMPLOYER ਦਾ ਰਿਲੇਸ਼ਨਸ਼ਿਪ ਉਹਦੀ ਜੈਨੇਸਿਸ ਪ੍ਰੂਵ ਹੋਣੀ ਚਾਹੀਦੀ ਹੈ ਕਿ ਜੇ ਇਸ EMPLOYER ਤੋਂ ਇਹਨੂੰ ਜੌਬ ਮਿਲੀ ਹੈ ਤਾਂ ਉਹ ਜੌਬ ਇੱਕ ਜੈਨੂਇਨ ਜੌਬ ਹੈਗੀ ਹੈ। ਤਾਂ ਜਦੋਂ ਵੀ ਡਾਕੂਮੈਂਟੇਸ਼ਨ ਜਿੱਕ ਆਪਣਾ EMPLOYER ਐਂਡ EMPLOYEE ਕੰਟਰੈਕਟ ਵੀ ਜਾਂਦਾ ਜਿਹੜਾ ਸਬਮਿਟ ਕੀਤਾ ਜਾਂਦਾ ਦੋਨਾਂ ਵੱਲੋਂ ਸਾਈਨ EMPLOYER ਨੇ ਬਣਾਇਆ ਹੁੰਦਾ, ਸਾਈਨ ਕੀਤੇ ਹੁੰਦੇ ਨੇ, ਤਾਂ ਉਹਦੇ ਨਾਲ ਇਹ ਹੁੰਦਾ ਕਿ ਤੁਸੀਂ ਇਹ ਕੁਐਸਚਨ ਜੋ ਖੜਾ ਹੁੰਦਾ ਫॉर ਐਗਜ਼ਾਮਪਲ ਰਿਲੇਸ਼ਨ ਹੈ ਜਿਹਨੂੰ ਬੁਲਾ ਰਹੇ ਹੋ, ਤੁਹਾਡਾ ਬਲੱਡ ਰਿਲੇਸ਼ਨ ਚ ਕੋਈ ਭਤੀਜੀ ਲੱਗਦੀ ਹੈ ਜਾਂ ਤੁਹਾਡੀ ਭਾਬੀ ਹੋ ਸਕਦੀ ਹੈ ਜਾਂ ਕੋਈ ਵੀ ਤੁਹਾਡਾ ਰਿਲੇਸ਼ਨ ਹੋ ਸਕਦਾ, ਤਾਂ ਉੱਥੇ ਨੈਚੁਰਲੀ ਹੈ ਕਿ ਤੁਸੀਂ ਸਬਮਿਸ਼ਨ ਦੇ ਵਿੱਚੋਂ ਪ੍ਰੂਵ ਇਹ ਕਰਨਾ ਕਿ ਇਹ ਜਿਹੜੀ ਜੌਬ ਹੈ ਮੇਰੇ ਵਾਸਤੇ ਜੈਨੂਇਨ ਹੈ। ਤੇ ਬਾਈ ਚਾਂਸ ਤੁਹਾਡਾ ਇੰਟਰਵਿਊ ਤੇ ਕੁਐਸਚਨ ਖੜਾ ਹੁੰਦਾ ਹੈ ਵੀਜ਼ਾ ਅਫਸਰ ਦਾ, ਤਾਂ ਉਹਨੂੰ ਸੈਟੀਸਫਾਈ ਕਰਨਾ ਤੁਹਾਨੂੰ ਆਉਣਾ ਚਾਹੀਦਾ। ਹੁਣ ਬਹੁਤ ਸਾਰੇ ਹੁਣ ਤੱਕ ਜਿੰਨੇ ਵੀ ਵੀਜ਼ੇ ਥਰੂ ਹੋਏ ਨੇ ਸਾਡੇ ਸਾਨੂੰ ਤਾਂ ਆਪਣੇ ਆਫਿਸ ਦੀਆਂ ਫਾਈਲ ਦਾ ਵੱਧ ਪਤਾ ਹੁੰਦਾ, ਉੱਥੇ ਬਹੁਤ ਸਾਰੇ ਇਦਾਂ ਦੇ ਵੀ ਐਪਲੀਕੈਂਟ ਹੈਗੇ ਨੇ ਜਿਹੜੇ ਮੈਂ ਕਹੂੰਗਾ 50-60 ਐਪਲੀਕੈਂਟ ਨੇ ਜਿਹੜੇ ਐਜ਼ ਅ ਰਿਲੇਟਿਵ ਐਜ਼ ਅ ਬਲੱਡ ਰਿਲੇਸ਼ਨ ਤੌਰ ਤੇ ਵੀ ਵੀਜ਼ਾ ਲੈ ਕੇ ਪਹੁੰਚੇ ਨੇ। ਤਾਂ ਉਹਨਾਂ ਦੀ ਸਭ ਤੋਂ ਪਹਿਲਾਂ ਉਹਨਾਂ ਨੂੰ ਵੀਜ਼ਾ ਦੇਣ ਚ ਅਫਸਰ ਨੂੰ ਕਿਉਂ ਨਹੀਂ ਇਤਰਾਜ਼ ਹੁੰਦਾ, ਐਲੀਜੀਬਿਲਟੀ ਜੋ ਮਾਪਦੰਡ ਨੇ ਪੂਰੇ ਹੋ ਰਹੇ ਨੇ, ਐਕਸਪੀਰੀਅੰਸ ਸਾਰਾ ਜੈਨੂਇਨ ਦਿਖ ਰਿਹਾ, ਆਇਲਟਸ ਦੇ ਬੈਂਡ ਪੂਰੇ ਦਿਖ ਰਹੇ ਨੇ, EMPLOYER ਦੀ ਐਲੀਜੀਬਿਲਟੀ ਯੋਗਤਾ ਜੋ ਗ੍ਰੋਸ ਇਨਕਮ ਚਾਹੀਦੀ ਹੈ ਉਹ ਸਾਰਾ ਕੁਝ ਚੱਲ ਰਿਹਾ ਹੈ, ਜੋ ਉਹਨੂੰ ਨਾਲ ਡਾਕੂਮੈਂਟੇਸ਼ਨ ਹੈਗੀ ਉਹ ਦਿਖ ਰਹੀ ਹੈ। ਬਾਕੀ ਠੀਕ ਹੈ, ਉਹਨੂੰ ਜੇ ਕੁਐਸਚਨ ਪੁੱਛਿਆ ਜਾਂਦਾ ਕਿ ਹਾਂ ਠੀਕ ਹੈ ਪਿੱਛੇ ਸਾਡਾ ਕਲਾਇੰਟ ਸੀਗਾ ਤਾਂ ਉਹਦੇ ਦਾਦਾ ਜੀ ਵਾਸਤੇ ਇੱਥੇ ਉਹਨਾਂ ਨੇ ਆਪਣੀ ਭਤੀਜੀ ਨੂੰ ਸਪਾਂਸਰ ਕੀਤਾ ਜਿਹਦੇ ਕੋਲ ਜੀਐਨਐਮ ਨਰਸਿੰਗ ਸੀਗੀ ਤੇ ਇੱਥੇ ਦਾਦਾ ਜੀ ਵਾਸਤੇ ਆ ਰਹੇ ਨੇ, ਤਾਂ ਉਹਦੀ ਇੰਟਰ ਹੋਈ ਤਾਂ ਉਹਨੂੰ ਪੁੱਛਿਆ ਗਿਆ, ਤਾਂ ਦੈਨ ਉੱਥੇ ਹੁੰਦਾ ਕਿ ਬੀ ਟਰੂਥਫੁਲ। ਹੁਣ ਤੁਸੀਂ ਉੱਥੋਂ ਦੀ ਗੱਲ ਕੀਤੀ ਹੈ, ਉੱਥੇ ਸਿੱਧਾ ਕਹਿੰਦੇ ਨੇ ਇਹਨਾਂ ਨਾਲ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ, ਆਫ ਕੋਰਸ ਦੱਸਣਾ ਨਹੀਂ। ਸੋ ਜਦੋਂ ਤੁਸੀਂ ਜੈਨੂਇਨ ਰਹੋਗੇ ਐਪਲੀਕੇਸ਼ਨ 'ਚ ਹਰ ਚੀਜ਼ ਟਰੂਥਫੁਲ ਦੱਸੋਗੇ ਤਾਂ ਉਹਨੂੰ ਜਿਹੜੀ ਉਹ ਐਪਲੀਕੈਂਟ ਸੀਗੀ ਉਹਨੂੰ ਵੀ ਕੁਐਸਚਨ ਆਇਆ ਕਿ ਠੀਕ ਹੈ ਵੀ ਤੁਸੀਂ ਆਪਣੇ ਦਾਦਾ ਜੀ ਵਾਸਤੇ ਜਾ ਰਹੇ ਹੋ ਕਿ ਤੁਹਾਨੂੰ ਇਹ ਲੱਗਦਾ ਕਿ ਤੁਹਾਡੀ ਭੂਆ ਜੀ ਤੁਹਾਨੂੰ ਤਨਖਾਹ ਦੇਗੀ, ਕਿਉਂਕਿ ਆਪਣੇ ਕਲਚਰ ਤੇ ਹੁੰਦਾ ਕਿ ਆਪਣੇ ਪਰਿਵਾਰ 'ਚ ਜਿੱਦਾਂ ਇਕੱਠੇ ਰਹਿੰਦੇ ਆ ਬੌਂਡਿੰਗ ਹੁੰਦੀ ਹੈ, ਤਾਂ ਇੱਕ ਜੇ ਪੋਤੀ ਆ ਰਹੀ ਹੈ ਆਪਣੇ ਦਾਦਾ ਜੀ ਵਾਸਤੇ ਤਾਂ ਉਹਨੂੰ ਅਫਸਰ ਵੀ ਸੋਚ ਸਕਦਾ ਕਿ ਤੈਨੂੰ ਤਨਖਾਹ ਕਿਉਂ ਦੇਣਗੇ, ਤੇਰੀ ਤਾਂ ਜ਼ਿੰਮੇਵਾਰੀ ਹੈ, ਜੇ ਤੂੰ ਉੱਥੇ ਪਹੁੰਚ ਗਈ ਤੈਨੂੰ ਤਨਖਾਹ ਹੀ ਨਹੀਂ ਮਿਲੇਗੀ, ਤੇ ਜੇ
ਤਨਖਾਹ ਨਹੀਂ ਮਿਲੇਗੀ ਤਾਂ ਉਹ ਬ੍ਰੀਚ ਆਫ ਪ੍ਰੋਗਰਾਮ ਹੋ ਜਾਏਗਾ। ਉਹਦੇ ਚ ਜਿਹੜਾ ਤੁਹਾਡਾ EMPLOYE ਐਂਡ EMPLOYER ਕੰਟਰੈਕਟ ਹੈਗਾ, ਜੋ ਦੀਆਂ ਡਿਟੇਲਸ ਦਿੱਤੀਆਂ ਹੁੰਦੀਆਂ ਨੇ, ਉਹ ਦਰਜ ਕੀਤੀਆਂ ਹੁੰਦੀਆਂ, ਸਾਈਨ ਕੀਤੀਆਂ ਹੁੰਦੀਆਂ ਨੇ, ਤਾਂ ਉਹਦੀ ਵਾਇਓਲੇਸ਼ਨ ਹੋ ਜਾਏਗੀ। ਤਾਂ ਇਹਦੇ ਨਾਲ ਜੇ ਉਹ ਇਹ ਕਹਿ ਕੇ ਆ ਗਈ ਠੀਕ ਹੈ ਨਹੀਂ ਤਾਂ ਉਹ ਤਾਂ ਮੈਨੂੰ ਦੇਣਗੇ, ਜਾਂ ਤੇ ਇੱਥੇ ਆ ਕੇ ਨਾ ਉਹ ਉਦਾਂ ਕੁਝ ਸਿਸਟਮ ਚੱਲੇ ਤਾਂ ਵੀ ਤੁਸੀਂ ਇੱਕ ਜਿਵੇਂ ਕਹ ਲਓ ਕਿ ਵਾਇਓਲੇਸ਼ਨ ਬ੍ਰੀਚ ਕਰ ਰਹੇ ਹੋ ਪ੍ਰੋਗਰਾਮ ਦਾ। ਪਰ ਨਾਰਮਲੀ ਆਪਣੀ ਗੱਲ ਸੀ ਕਿ ਉੱਥੇ ਕੁਐਸਚਨ ਆਉਂਦਾ ਤਾਂ ਉਹਨੂੰ ਆਨਸਰ ਦੇਣਾ ਤੁਹਾਨੂੰ ਆਉਣਾ ਚਾਹੀਦਾ, ਤੇ ਤੁਸੀਂ ਸੈਟੀਸਫਾਈ ਕਰੋਗੇ ਤਾਂ ਉਹਨੂੰ ਅਫਸਰ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਬਿਕੋਜ਼ ਉਹ ਐਪਲੀਕੈਂਟ ਐਜ਼ ਅ ਨੈਨੀ ਵਰਕਰ ਆ ਕੇ ਰਿਹਾ ਜੀ, ਇੱਥੇ ਬਜ਼ੁਰਗ ਦੀ ਸੇਵਾ ਉਹਦੀ ਸਾਂਭ ਸੰਭਾਲ ਕਰਨ ਵਾਸਤੇ ਆ ਰਿਹਾ। EMPLOYER ਨੇ ਸਾਰੀ ਯੋਗਤਾ ਪੂਰੀ ਕੀਤੀ ਹੋਈ ਹੈ, ਸਾਰੀ ਐਪਲੀਕੇਸ਼ਨ ਸਾਰੀ ਮੈਟ ਕੀਤੀ ਹੋਈ ਹੈ। ਐਪਲੀਕੈਂਟ ਦੀ ਵੀ ਇੰਟਰਵਿਊ ਤਾਂ ਹੀ ਆ ਰਹੀ ਹੈ ਕਿ ਉਹ ਵੀ ਪੂਰਾ ਐਲੀਜੀਬਿਲਟੀ ਆਪਣੇ ਫੈਕਟਰ ਪੂਰੇ ਕਰ ਚੁੱਕਾ ਹੈ। ਕੁਝ ਕੁਐਸਚਨ ਹੁੰਦੇ ਨੇ, ਕੰਸਰਨ ਹੁੰਦੇ ਨੇ ਵੀਜ਼ਾ ਅਫਸਰ ਦੇ, ਉਹਨਾਂ ਨੇ ਬੁਲਾ ਕੇ ਫੇਸ ਟੂ ਦੇਖਣੇ ਹੁੰਦੇ ਨੇ, ਸਮ ਟਾਈਮ ਉਹ ਵੀ ਨਹੀਂ ਦੇਖਦੇ, ਉਹਨੂੰ ਪਤਾ ਹੁੰਦਾ ਕਿ ਠੀਕ ਹੈ ਇੱਕ ਪਰਪਸ ਦਿਖ ਰਿਹਾ ਹੈ, ਰਿਲੇਸ਼ਨ ਦਿਖ ਰਿਹਾ ਹੈ। ਤੇ ਕਈ ਵਾਰੀ ਇਦਾਂ ਦੇ ਜਿੱਦਾਂ ਫਾਈਲਸ ਦੇ ਵਿੱਚੋਂ ਤੁਹਾਡੇ ਕੌਂਸਲ ਨੂੰ ਐਕਸਪੀਰੀਅੰਸ ਕਿੰਨਾ ਹੈਗਾ, ਉਹਦੀ ਐਕਸਪੀਰੀਅੰਸ ਕੀ ਹੈਗੀ ਹੈ, ਤੁਸੀਂ ਸਿੰਪਲ ਫਾਰਮ ਭਰ ਕੇ ਭੇਜਤੇ ਹੋ, ਜੋ ਵੀ ਮੰਨ ਲਓ ਵੈਬਸਾਈਟ ਦੇ ਫਾਰਮ ਹੈਗੇ ਨੇ, ਭਰੇ, ਚੈੱਕਲਿਸਟ ਲਗਾਈ, ਡਾਕੂਮੈਂਟਸ ਲਗਾਏ, ਉਹਦੇ ਨਾਲ ਤੁਸੀਂ ਇਦਾਂ ਦੇ ਜਿਹੜੇ ਕੁਐਸਚਨ ਤੁਹਾਨੂੰ ਦਿਖ ਰਹੇ ਨੇ ਕਿ ਆ ਸਕਦਾ ਹੈ, ਉਹਨੂੰ ਪਹਿਲਾਂ ਹੀ ਤੁਸੀਂ ਐਕਸਪਲੇਨ ਕਰਕੇ ਭੇਜੋ। ਉਹਦੇ ਵਿੱਚ ਕਈ ਤਰ੍ਹਾਂ ਦੇ ਡਾਕੂਮੈਂਟਸ ਹੋ ਸਕਦੇ ਨੇ, ਗੁੰਜਾਇਸ਼ ਹੀ ਨਾ ਬਚੇ, ਕੋਈ ਡਾਊਟ ਨਾ ਲਈ। ਉਹ ਜਿਹੜੇ ਹੁਣ ਜਿਹਦੇ ਵਾਸਤੇ ਆ ਰਿਹਾ ਹੈ, ਜਿਹੜਾ EMPLOYER ਸਪਾਂਸਰ ਹੈ, ਉਹਦੇ ਨਾਲ ਡਿਕਲੇਰੇਸ਼ਨ ਹੋ ਸਕਦੀ ਹੈ, ਉਹਦੇ ਸਰਕਮਸਟੈਂਸ ਕੀ ਨੇ, ਕਿਉਂ ਉਹਨੂੰ ਇੱਥੋਂ ਵਰਕਰ ਨਹੀਂ ਮਿਲਿਆ, ਹਾਲਾਂਕਿ ਉਹਨੇ ਐਪਲੀਕੇਸ਼ਨ ਦੇ ਅਕੋਰਡਿੰਗ ਸਭ ਕੁਝ ਕਰਤਾ, ਪਰ ਇੱਕ ਐਡੀਸ਼ਨਲ ਜਿਹੜਾ ਐਕਸਪੀਰੀਅੰਸ ਦੇ ਅਕੋਰਡਿੰਗ ਤੁਹਾਡੇ ਕੋਲੋਂ ਜੇ ਤੁਹਾਡਾ ਕਾਉਂਸਲ ਗਾਈਡ ਕਰਦਾ ਹੈ, ਦੈਨ ਸੇਮ ਤੁਸੀਂ ਜਿਹੜਾ ਐਪਲੀਕੈਂਟ ਵਰਕਰ ਆ ਰਿਹਾ ਹੈ ਉਹਦੇ ਵੱਲੋਂ ਸਾਰੀ ਡੈਕਲੇਰੇਸ਼ਨ ਕਲੀਅਰ ਹੋ ਸਕਦੀ ਹੈ। ਔਰ ਮੇਨ ਜਿਹੜਾ EMPLOYER ਸਪਾਂਸਰ ਹੁੰਦਾ ਉਹਦੇ ਵੱਲੋਂ ਜਾਂਦੀ ਹੈ ਡੈਕਲੇਰੇਸ਼ਨ ਸਾਰੀ, ਜੋ ਵੀ ਉਹਨੂੰ ਸਾਨੂੰ ਲੱਗ ਰਿਹਾ ਹੁੰਦਾ ਕਿ ਹਾਂ ਇੱਥੇ ਕੁਐਸਚਨ ਆਏਗਾ, ਤਾਂ ਪਹਿਲਾਂ ਹੀ ਜੈਨੂਇਨਨੈਸ ਤੇ ਟਰੂਥਫੁਲਨੈਸ ਉਸ ਅਰਜ਼ੀ ਹੋਏਗੀ, ਤਾਂ ਜਿਹੜਾ ਵੀਜ਼ਾ ਅਫਸਰ ਤੇ ਥੋੜਾ ਪੋਜ਼ਿਟਿਵ ਇੰਪੈਕਟ ਪਏਗਾ। ਔਰ ਵੈਸੇ ਮੈਂ ਅਸੀਂ ਦੇਖਿਆ ਕਿ ਇਦਾਂ ਦੇ ਕਲਾਇੰਟਸ ਵੀ ਆਉਂਦੇ ਨੇ ਕਿ ਸਾਨੂੰ ਤਾਂ ਜੋ ਉਹਨਾਂ ਨੇ ਇਹ ਕਹਿਤਾ ਸੀ ਸਾਡੇ ਉਧਰਲੇ ਏਜੰਟ ਨੇ ਕਿ ਤੁਸੀਂ ਇਹ ਦੱਸਣਾ ਹੀ ਨਹੀਂ, ਜਾਂ ਤੁਹਾਡੀ ਐਜੂਕੇਸ਼ਨ MA BEd ਕੀਤੀ ਹੋਈ ਹੈ, ਤੁਸੀਂ ਉਹ ਨਾ ਦੱਸੋ, ਤੁਸੀਂ ਸਿਰਫ ਆਹ ਦੱਸੋ। ਤੇ ਉਹ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਵਾਸਤੇ ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਮਿਸਰੈਪਰੈਜ਼ੈਂਟੇਸ਼ਨ ਕਰਾ ਰਹੇ ਹੋ। ਤਾਂ ਜੇ ਤੁਹਾਨੂੰ ਉਹਨੇ ਵੀਜ਼ਾ ਦੇਣਾ ਵੀ ਹੈਗਾ, ਉਹਨੂੰ ਥੋੜਾ ਬਹੁਤਾ ਕਿੰਤੂ ਪਰੰਤੂ ਹੋ ਗਿਆ ਵੀਜ਼ਾ ਅਫਸਰ ਨੂੰ, ਤਾਂ ਉੱਥੇ ਤੁਹਾਡੇ ਤੇ ਮਿਸਰੈਪ ਲੱਗਦੀ, ਜਿਹੜਾ ਧਾਰਾ 41 ਹੈਗੀ ਹੈ, ਤੁਹਾਨੂੰ 5 ਸਾਲ ਲਈ ਬੈਨ ਕੀਤਾ ਜਾ ਸਕਦਾ। ਔਰ ਸਿਮਿਲਰਲੀ ਇੱਕ ਯਾਦ ਆ ਗਿਆ, ਇੱਥੇ ਇੱਕ ਨੈਨੀ ਵਰਕਰ ਪੁਰਾਣੇ ਪ੍ਰੋਗਰਾਮ ਚ ਆਏ ਹੋਏ ਸੀਗੇ, ਉਹ ਪਹਿਲਾਂ ਤੋਂ ਇਕੱਲੇ ਜਾਂਦੇ ਸੀ ਨੈਨੀ ਵਰਕਰ, ਤਾਂ ਉਹਨਾਂ ਨੇ ਜਦੋਂ ਉਹਦੇ ਹਸਬੰਡ ਨੇ ਕਿਤੇ ਵਿਜ਼ਟਰ ਵੀਜ਼ਾ ਅਪਲਾਈ ਕਰ ਲਿਆ ਆਪਣਾ, ਨੈਚੁਰਲੀ ਉਦੋਂ ਇਕੱਲੀ ਵਰਕਰ ਆ ਰਹੀ ਹੈ, ਤੇ ਉਹ ਜਦੋਂ ਉਹਨੇ ਆਪਣੀ ਐਕਟੀਵਿਟੀ ਦੱਸੀ ਉਸ ਅਰਜ਼ੀ ਦੇ ਉੱਤੇ, ਉੱਥੋਂ ਇੰਡੀਆ ਤੋਂ ਕਦੋਂ ਭਰਾਏ ਹੋਣੇ ਉਹਨਾਂ ਨੇ, ਤਾਂ ਉਹਨਾਂ ਨੇ ਦੱਸਿਆ ਕਿ ਮੈਂ ਜੀ ਇੱਥੇ ਡੀਲਰਸ਼ਿਪ ਹੈਗੀ ਕਾਰ ਦੀ, ਮੈਂ ਜੌਬ ਕਰਦਾ, ਮੇਰੀ ਆਹ ਆਕੂਪੇਸ਼ਨ ਹੈ, ਆ ਹੈਗਾ। ਤੇ ਉਹ ਵੀਜ਼ਾ ਅਫਸਰ ਨੇ ਪ੍ਰੋਸੈਸਿੰਗ ਕੀਤੀ, ਤਾਂ ਐਪਲੀਕੇਸ਼ਨ ਲੈ ਕੇ ਬੈਠੀ ਹੋਈ ਹੈ, ਤਾਂ ਉਹਨੇ ਪਹਿਲੀ ਕਾਲ ਕਰ ਲਈ ਜਿਹੜਾ ਐਪਲੀਕੈਂਟ ਹੈਗਾ, ਤੇ ਦੂਜੀ ਕਾਲ ਉਹਨੇ ਨਾਲ ਲਗਾ ਲਈ ਉਹਦੇ ਉੱਥੇ ਮੈਨੇਜਰ ਨੂੰ, ਤੇ ਜਦੋਂ ਮੈਨੇਜਰ ਨੂੰ ਲਗਾਈ ਤਾਂ ਉਹ ਕਹਿੰਦਾ ਇੱਥੇ ਤਾਂ ਇਹ ਨਾ ਤਾਂ ਬੰਦਾ ਹੀ ਨਹੀਂ ਕੰਮ ਕਰਦਾ ਜੀ। ਤਾਂ ਉਹ ਹੁਣ ਸਿੱਧੀ ਤੁਹਾਡੀ ਮਿਸਰੈਪ ਹੋ ਗਈ ਜੀ, ਤੁਸੀਂ ਇਹ ਕਹਿ ਰਹੇ ਹੋ ਮੈਂ ਤਾਂ ਉੱਥੇ ਕੰਮ ਕਰ ਰਿਹਾ, ਮੈਂ ਰਾਈਟ ਨਾ ਉੱਥੇ ਹੀ ਹੈਗਾ। ਹੁਣ ਹੋ ਸਕਦਾ ਇਹ ਚੀਜ਼ਾਂ ਵੀ ਸਾਰੀਆਂ ਐਡਰੈਸ ਕਰਨੀਆਂ ਹੁੰਦੀਆਂ ਨੇ, ਬਟ ਹੁਣ ਉੱਥੇ ਸਿੱਧਾ ਉੱਤੇ ਲੱਗਾ ਮਿਸਰੈਪ ਹੋ ਗਈ, ਉਹ ਹੁਣ 5 ਸਾਲ ਲਈ ਬੈਨ ਹੋ ਗਿਆ, ਉਹਨੂੰ ਹੋ ਗਏ ਹੁਣ ਮੇਰੇ ਕੋਲ 5 ਸਾਲ ਪੂਰੇ ਹੋ ਚੁੱਕੇ ਨੇ। ਤਾਂ ਉਹਦੇ ਨਾਲ ਅੱਗੇ ਉਹਦਾ ਫਰਦਰ ਇਫੈਕਟ ਕੀ ਪਿਆ, ਜਿਹੜਾ ਨੈਗੇਟਿਵ ਇੰਪੈਕਟ ਪਿਆ, ਜਿਹੜੀ ਇੱਥੇ ਐਪਲੀਕੈਂਟ ਹੈ ਜਿਹਦਾ ਵਰਕ ਪਰਮਿਟ ਚੱਲ ਰਿਹਾ, ਜਿਹਨੇ ਆਪਣੀ 2 ਸਾਲ ਦੀ ਜੌਬ ਕਰਕੇ ਐਲੀਜੀਬਿਲਟੀ PR ਦੀ ਫਾਈਲ ਦੀ ਹੋ ਗਈ, ਤਾਂ ਉਹ ਵੀ ਵਿਚਾਰੀ ਨਾਲ ਹੀ ਫਸ ਗਈ। ਤਾਂ ਜਿੰਨੀ ਦੇਰ ਉਹਦੇ ਸਪਾਊਸ ਦੇ ਮੈਡੀਕਲ ਕਲੀਅਰ ਨਹੀਂ ਹੁੰਦੇ ਜਾਂ ਉਹਦਾ 5 ਸਾਲ ਦਾ ਸਮਾਂ ਪੂਰਾ ਨਹੀਂ ਹੁੰਦਾ, ਤੇ ਉਹਦੀ ਵੀ ਅਰਜ਼ੀ ਨਹੀਂ ਜਾ ਸਕਦੀ। ਦੈਨ ਨੈਚੁਰਲੀ ਇਨ ਦਾ ਮੇਨ ਟਾਈਮ ਫੈਮਿਲੀ ਹੈਗੀ ਹੈ, ਬੱਚਾ ਹੋ ਗਿਆ, ਵਿਜ਼ਿਟ ਤਾਂ ਕਰਨਾ ਹੁੰਦਾ ਇੱਕ ਦੂਜੇ ਨੂੰ। ਤਾਂ ਸੋ ਕਹਿਣ ਤੋਂ ਭਾਵ ਕਿ ਛੋਟੀ ਜੀ ਤੁਹਾਡੀ ਇੱਕ ਓਵਰਲੁਕਿੰਗ, ਕੈਜੂਅਲਨੈਸ, ਜਾਂ ਕਿਸੇ ਉਦਾਂ ਦੇ ਏਜੰਟ ਦੀ ਸਲਾਹ ਲੈਣ ਤੋਂ ਤੁਹਾਨੂੰ ਜਦੋਂ ਜਿਹੜੀ ਚੀਜ਼ ਤੁਸੀਂ ਸਹੀ ਦੱਸਣੀ ਹੈ ਉਹ ਤੁਹਾਡੀ ਹਾਈਡ ਕਰ ਦਿੱਤੀ ਜਾਵੇ, ਜਾਂ ਕੋਈ ਫਰੋਜੂਲੈਂਟ ਜਾਣਕਾਰੀ ਦਿੱਤੀ ਜਾਵੇ, ਤਾਂ ਉਹ ਤੁਹਾਡੇ ਤੇ ਸਿੱਧੀ ਮਿਸਰੈਪ ਲੱਗਦੀ ਹੈ, 5 ਸਾਲ ਲਈ ਬੈਨ ਹੁੰਦਾ। ਔਰ ਕਈ ਵਾਰੀ ਫਾਈਲ ਪੋਜ਼ਿਟਿਵ ਚੱਲਦੀ ਹੁੰਦੀ ਹੈ ਤੇ ਉਲਟਾ ਥੋੜਾ ਨੁਕਸਾਨ ਹੁੰਦਾ ਕਿ ਤੁਹਾਨੂੰ ਬੈਨ ਵੀ ਕਰਤਾ ਤੇ 5 ਸਾਲ ਤੁਸੀਂ ਐਂਟਰ ਵੀ ਹੋ ਸਕਦੇ। ਇਹ ਜਿਹੜੀਆਂ ਗਲਤੀਆਂ ਨੇ ਬਹੁਤ ਜ਼ਿਆਦਾ ਕਲਾਇੰਟ ਵੱਲੋਂ ਹੁੰਦੀਆਂ ਨੇ ਜੀ। ਆਫ ਕੋਰਸ। ਤੇ ਸਰ ਜਿਵੇਂ ਕੀ ਜਦੋਂ ਨੈਨੀ ਕੇਅਰ ਦੇ ਲਈ ਅਪਲਾਈ ਕਰਦੇ ਆ ਤੇ ਇਹਦੇ ਲਈ LMIA ਜ਼ਰੂਰੀ ਹੈਗੀ ਹੈ ਜਾਂ ਜੌਬ ਲੈਟਰ ਦੇ ਨਾਲ ਹੀ ਚੱਲਣਾ ਬਹੁਤ? ਬਿਲਕੁਲ, ਜਿਹੜਾ ਹੁਣ ਨਵਾਂ ਪਾਇਲਟ ਪ੍ਰੋਗਰਾਮ ਚੱਲਿਆ ਤਰਨ ਜੀ, ਉਹਦੇ ਚ ਜਿਹੜੀਆਂ ਹੁਣ ਨਵੀਆਂ ਐਲੀਜੀਬਿਲਟੀ ਫੈਕਟਰਸ ਆਏ ਨੇ, ਤਾਂ ਜਿਹੜਾ EMPLOYER ਹੈਗਾ ਸਪਾਂਸਰ ਕੈਨੇਡੀਅਨ PR ਹੋਵੇ ਜਾਂ ਸਿਟੀਜ਼ਨ ਹੋਵੇ, ਤੇ ਜਿਹਨੂੰ ਬੱਚਿਆਂ ਵਾਸਤੇ ਜਾਂ ਬਜ਼ੁਰਗਾਂ ਵਾਸਤੇ ਨੈਨੀ ਵਰਕਰ ਚਾਹੀਦਾ ਹੈ, ਤਾਂ ਜਿਹੜੀ ਪਹਿਲੀ ਇਹਨਾਂ ਨੇ ਤਬਦੀਲੀ ਰੱਖੀ ਹੈ ਪ੍ਰੋਗਰਾਮ ਵਿੱਚ ਉਹ ਹੈਗਾ ਕਿ EMPLOYER ਨੂੰ LME ਲੈਣ ਤੋਂ ਛੂਟ ਦਿੱਤੀ ਗਈ ਹੈ। ਜਦੋਂ ਓਵਰਸੀਜ਼ ਤੋਂ ਨੈਨੀ ਵਰਕਰ ਨੂੰ ਬੁਲਾ ਰਹੇ ਨੇ, ਹਾਇਰ ਕਰ ਰਹੇ ਨੇ, ਓਵਰਸੀਜ਼ ਤੋਂ ਭਾਵੇਂ ਕਿ ਉਹ ਬੁਲਾਏਗਾ ਤਾਂ ਬਾਹਰੋਂ ਹੀ ਫੋਰਨ ਵਰਕਰ ਹੀ ਆਏਗਾ, ਇੱਥੇ ਤਾਂ ਇੰਟਰਨਲ ਵਰਕਰ ਹੈ ਨਹੀਂ ਕੋਈ। ਜਿਹੜੇ ਹੈਗੇ ਨੇ ਵਿਚਾਰੇ ਉਹਨਾਂ ਦਾ ਇਹ ਹੁੰਦਾ ਕਿ ਜਿਹੜਾ ਵਰਕਰ ਆਇਆ ਹੋਇਆ ਪਹਿਲਾਂ ਵੀ ਆਇਆ ਹੋਇਆ, ਤਾਂ ਉਹਨਾਂ ਦੀ ਜਿਹੜੀ ਐਲੀਜੀਬਿਲਟੀ ਯੋਗਤਾ ਹੈ ਕਿ ਉਹਨਾਂ ਨੂੰ ਸਿਰਫ 24 ਮਹੀਨੇ ਹੀ ਕੰਮ ਕਰਨ ਵਾਸਤੇ ਕੰਪਲਸ਼ਨ ਹੁੰਦੀ ਹੈ 4 ਸਾਲਾਂ ਦੇ ਵਿੱਚੋਂ, ਤੇ 24 ਮਹੀਨੇ ਉਹ ਨੈਨੀ ਦਾ ਕੰਮ ਕਰਨਾ ਉਹਨੂੰ ਲਾਜ਼ਮੀ ਹੈ, ਚਾਹੇ ਇੱਕ EMPLOYER ਕੋਲ ਕਰੇ ਚਾਹੇ ਦੋ ਕੋਲ ਕਰੇ। ਉਦੋਂ ਉਹਨੇ PR ਦੀ ਫਾਈਲ ਲਾਉਣੀ ਹੈ, ਤੇ ਨੈਚੁਰਲੀ ਜੀ ਉਹ ਤਾਂ
24 ਮਹੀਨੇ ਕੰਮ ਕਰੇਗੀ ਨੈਨੀ, ਉਸ ਤੋਂ ਬਾਅਦ ਤਾਂ ਉਹ ਓਪਨ ਪ੍ਰੋਗਰਾਮ ਮਿਲ ਜਾਂਦਾ, ਜਿਹੜਾ ਮਰਜ਼ੀ ਕੰਮ ਕਰੇ। ਤੇ ਇੰਟਰਨਲ ਦਾ ਵਰਕਰ ਮਿਲਣਾ ਨਹੀਂ, ਓਵਰਸੀਜ਼ ਤੋਂ ਬੁਲਾਉਣਾ। ਤਾਂ ਇੱਥੇ ਇੱਕ ਜਿਹੜੀ LME ਪਹਿਲਾਂ ਲਈ ਜਾਂਦੀ ਸੀ ਸਰਵਿਸ ਕਲਰ ਤੋਂ, ਉਹਦੇ ਵਿੱਚੋਂ ਛੂਟ ਦਿੱਤੀ ਗਈ ਹੈ। ਜਿਹੜੀ ਐਲੀਜੀਬਿਲਟੀ ਇੰਪਲੋਇਰ ਦੀ ਚਾਹੀਦੀ ਹੈ, ਹਾਂ ਬਿਲਕੁਲ, ਉਹਦੇ 'ਚ ਜਿਹੜੀ ਗ੍ਰੋਸ ਇਨਕਮ ਉਹਨਾਂ ਦੀ ਹੋਣੀ ਚਾਹੀਦੀ ਹੈ ਕਿ ਕਿੰਨੇ ਮੈਂਬਰ ਪਰਿਵਾਰ ਦੇ ਹੈਗੇ ਨੇ, ਫੈਮਿਲੀ ਸਾਈਜ਼ ਕੀ ਹੈ, 2 ਜਣੇ ਆਪਣੇ, ਬੱਚਾ ਇੱਕ ਹੈ, 2 ਨੇ ਜਾਂ ਬਜ਼ੁਰਗ ਨੇ। ਤਾਂ ਉਹਦੇ 'ਚ ਇਹ ਹੁੰਦਾ ਕਿ ਤੁਹਾਡੀ ਗ੍ਰੋਸ ਇਨਕਮ ਓਨੀ ਹੋਵੇ ਕਿ ਇੱਕ ਤੁਸੀਂ ਨੈਨੀ ਵਰਕਰ ਬੁਲਾ ਰਹੇ ਹੋ ਤੇ ਉਹਦੀ ਸਾਲ ਦੀ ਤਨਖਾਹ ਫੋਰ ਐਗਜ਼ਾਮਪਲ $16.25 ਪਰ ਆਵਰ ਹੋਏਗੀ, 30 ਘੰਟੇ ਘੱਟੋ ਹੋਣੇ ਚਾਹੀਦੇ ਨੇ। ਤਾਂ ਅਪਰੋਕਸੀਮੇਟਲੀ 25-26 ਹਜ਼ਾਰ ਸਾਲ ਦੀ ਤਨਖਾਹ ਨੈਨੀ ਵਰਕਰ ਦੀ ਬਣ ਜਾਏਗੀ। ਤੇ ਤੁਹਾਡੀ ਵੀ ਇੱਥੇ 58-60 ਹਜ਼ਾਰ ਦੀ, ਮੰਨ ਲਓ ਜੇ 4 ਮੈਂਬਰ ਹੈਗੇ ਉੱਥੇ, ਤਾਂ ਤੁਹਾਡੀ ਐਟਲੀਸਟ 68 ਤੋਂ 70 ਹਜ਼ਾਰ ਤੱਕ ਰੀਜਨ ਵਾਈਜ਼ ਹੁੰਦੀ ਹੈ। ਤਾਂ ਇੱਕ ਗ੍ਰੋਸ ਇਨਕਮ ਦੀ ਐਲੀਜੀਬਿਲਟੀ ਯੋਗਤਾ ਪੂਰੀ ਕਰਨੀ ਇੰਪਲੋਇਰ ਦੀ ਵੀ ਇੱਕ ਐਲੀਜੀਬਿਲਟੀ ਫੈਕਟਰ ਹੈਗਾ। ਬਾਕੀ ਉਹਦੇ ਕੋਲ ਸਾਰੇ ਡਾਕੂਮੈਂਟੇਸ਼ਨ ਹੁੰਦੀ ਹੈ ਤੇ LME ਦੀ ਹੁਣ ਉਹ ਪ੍ਰੋਸੈਸ ਕਰਨ ਦੀ ਲੋੜ ਨਹੀਂ ਹੁੰਦੀ। ਜੋ ਡਾਕੂਮੈਂਟਸ ਅਟੈਚ ਕਰਨੇ ਨੇ, ਪਰਸਨਲ ਪੇਰੋਲ ਨੰਬਰ ਲੈਣਾ ਹੁੰਦਾ, ਇੱਕ CR ਤੋਂ ਸਾਰਾ ਉਹ ਫਾਰਮਲੀ ਪ੍ਰੋਸੈਸ ਕਰਨੀ ਹੈ। ਤਾਂ ਇਹ ਇੰਪਲੋਇਰ ਦੇ ਵਾਸਤੇ ਹੁਣ ਜਿਹੜੀ ਤਬਦੀਲੀ ਹੋਈ ਹੈ ਤੇ ਉਹਦੇ ਨਾਲ ਜਿਹੜੀਆਂ ਵਰਕਰ ਵਾਸਤੇ ਚੰਗੀ ਗੱਲਾਂ ਹੋਈਆਂ ਨੇ ਕਿ ਜੇ ਨੈਨੀ ਵਰਕਰ ਵੀਜ਼ਾ ਅਪਰੂਵ ਕਰ ਰਿਹਾ ਵੀਜ਼ਾ ਅਫਸਰ, ਤਾਂ ਉਹਦੇ ਵਿੱਚ ਜਿਹੜਾ ਜੋ ਮੈਰਿਡ ਹੈਗਾ ਨੈਨੀ ਵਰਕਰ, ਤਾਂ ਉਹਦੇ ਸਪਾਊਸ ਨੂੰ ਵੀ ਓਪਨ ਦਿੱਤਾ ਜਾਏਗਾ। ਜੇ ਉਹਦੇ ਬੱਚੇ ਹੈਗੇ ਨੇ ਤਾਂ ਉਹਨਾਂ ਨੂੰ ਵੀ ਵੀਜ਼ਾ ਇਸ਼ੂ ਕੀਤੇ ਜਾਣਗੇ। ਜੇ ਉਹ ਪੜ੍ਹਨ ਦੀ ਏਜ ਤੱਕ ਨੇ ਤਾਂ ਉਹਨੂੰ ਸਟੱਡੀ ਪਰਮਿਟ ਦਿੱਤੇ ਜਾਣਗੇ। ਸੋ ਜਿਹੜਾ ਇੱਕ ਪੁਰਾਣੇ ਪ੍ਰੋਗਰਾਮ ਵਿੱਚ ਕਾਫੀ ਜ਼ਿਆਦਾ ਇਹ ਡਰਾਬੈਕ ਸੀਗਾ ਕਿ ਨੈਨੀ ਵਰਕਰ ਇਕੱਲਾ ਆ ਰਿਹਾ ਹੈ, ਕਈ ਸਾਲ ਉਹ ਇੱਥੇ 4-5 ਸਾਲ ਤੱਕ ਉਹ PR ਨਹੀਂ ਹੋ ਰਿਹਾ, ਤੇ ਜਦੋਂ PR ਨਹੀਂ ਹੁੰਦਾ ਸੀਗਾ ਉਦੋਂ ਤੱਕ ਉਹਨਾਂ ਦੀ ਫੈਮਿਲੀ ਰੀਯੂਨਾਈਟ ਨਹੀਂ ਹੁੰਦੀ ਸੀਗੀ। ਤਾਂ ਉਹ ਸਮੇਂ ਵਿੱਚ ਉਹਦੇ ਉੱਤੇ ਕਾਫੀ ਤਸ਼ੱਦਦ ਵੀ ਹੁੰਦਾ ਸੀਗਾ, ਅਬਿਊਜ਼ ਵੀ ਹੁੰਦੀ ਸੀ ਵਰਕਰ ਦੀ। ਕਈ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ, ਕਈ ਤਰ੍ਹਾਂ ਦੇ ਆਪਣੇ ਇੱਥੇ ਹਾਲਾਤ ਦੇ ਲੋਕਾਂ ਦੇ ਜਾਂ ਇੰਪਲੋਇਰ ਵੱਲੋਂ ਜਾਂ ਕਈ ਵਾਰ ਹਾਲਾਤ ਇਦਾਂ ਹੋ ਜਾਂਦੇ ਨੇ। ਸੋ ਉਹ ਚੀਜ਼ਾਂ ਦੇ ਡਰਾਬੈਕ ਦੂਰ ਕੀਤੇ ਨੇ ਕਿ ਸਾਰੀ ਫੈਮਿਲੀ ਇਕੱਠੀ ਹੀ ਆ ਸਕਦੀ ਹੈ। ਸਰ ਜਿਵੇਂ ਗੱਲ ਕਰ ਰਹੇ ਹਾਂ ਅਸੀਂ ਸਾਰੀ ਫੈਮਿਲੀ ਦੀ, ਤੁਸੀਂ ਗੱਲ ਕੀਤੀ ਹੈ, ਪਹਿਲਾਂ ਕੀ ਹੁੰਦਾ ਸੀਗਾ ਕਿ ਸਿਰਫ ਜਿਨ੍ਹਾਂ ਨੇ ਅਪਲਾਈ ਕੀਤਾ ਉਹੀ ਆ ਸਕਦੇ ਸੀ, ਤੇ ਹੁਣ ਫੈਮਿਲੀ ਯੂਨੀਫਿਕੇਸ਼ਨ ਦੀ ਤੁਸੀਂ ਗੱਲ ਕੀਤੀ ਹੈ ਤਾਂ ਸਾਰੇ ਹੀ ਆ ਸਕਦੇ ਨੇ। ਜਿਹੜਾ ਸਪਾਊਸ ਹੈ ਕਿ ਕੱਲ ਨੂੰ ਇਨ ਫਿਊਚਰ ਜਾ ਕੇ ਆਪਣੇ ਬਿਹਾਫ ਦੇ ਉੱਤੇ ਵੀ ਉਹ PR ਲਈ ਅਪਲਾਈ ਕਰ ਸਕਦਾ, ਜਾਂ ਫਿਰ ਜਿਹੜੀ ਮੇਨ ਐਪਲੀਕੈਂਟ ਆ ਉਹਦੇ ਬਿਹਾਫ ਤੇ ਹੀ ਕਰਨਾ ਪਏਗਾ? ਜਿਹੜਾ ਸਪਾਊਸ ਉਹਦਾ ਆ ਰਿਹਾ ਉਹ ਡਿਪੈਂਡੈਂਟ ਹੈਗਾ ਨੈਨੀ ਵਰਕਰ ਦਾ। ਤਾਂ ਨੈਚੁਰਲੀ ਹੈ ਕਿ ਜਦੋਂ ਇਕੱਠੇ ਆ ਤਾਂ ਗਏ ਤੇ ਉਹਦੇ ਚ ਜਦੋਂ ਨੈਨੀ ਵਰਕਰ ਨੇ ਆਪਣਾ ਇੱਥੇ ਪਹੁੰਚਣ ਤੋਂ ਬਾਅਦ 2 ਸਾਲ 24 ਮਹੀਨੇ 4 ਸਾਲਾਂ ਦੇ ਵਿੱਚੋਂ ਨੈਨੀ ਦੀ ਜੌਬ ਕਰਨੀ ਲਾਜ਼ਮੀ ਹੈ। ਫਿਰ ਉਹਨਾਂ ਦੀ ਜਿਹੜੀ PR ਹੈਗੀ ਹੈ ਉਹ ਫਾਈਲ ਦੀ ਪ੍ਰੋਸੈਸ ਹੁੰਦੀ ਹੈ। ਤੇ ਜਿਹੜਾ ਸਪਾਊਸ ਹੈ ਨੈਨੀ ਵਰਕਰ ਦੇ ਐਜ਼ ਅ ਡਿਪੈਂਡੈਂਟ ਹੀ PR ਹੋਏਗਾ। ਉਹ ਆਪਣੇ ਬਿਹਾਫ ਤੇ ਤਾਂ ਬਾਈ ਚਾਂਸ ਉਹਦੀ ਕੋਈ ਇਦਾਂ ਦੀ ਐਲੀਜੀਬਿਲਟੀ ਹੈ, ਉਹਦੇ ਕੋਲ ਯੋਗਤਾ ਹੈਗੀ ਹੈ, ਉਹ ਸਕਿੱਲ ਵਰਕਰ ਤੌਰ ਤੇ ਜਾਂ ਕੋਈ ਹੋਰ ਇਦਾਂ ਦੇ, ਕਿਉਂਕਿ ਓਪਨ ਦੇ ਹੈਗਾ ਤਾਂ ਕਿਤੋਂ ਉਹਨੂੰ ਇੰਪਲੋਇਰ ਹਾਇਰ ਕਰ ਸਕਦਾ, ਆਕੂਪੇਸ਼ਨ B ਲੈਵਲ ਹੋਵੇ, that's once a while, very rare ਹੋ ਸਕਦਾ। ਪਰ ਜਿਹੜਾ ਜਨਰਿਕ ਕੁਐਸਚਨ ਦਾ ਆਨਸਰ ਹੈ ਕਿ ਜਿਹੜੀ ਨੈਨੀ ਵਰਕਰ ਹੈਗੀ ਉਹਦਾ ਸਪਾਊਸ ਉਹਦਾ ਡਿਪੈਂਡੈਂਟ ਹੈ। ਜਦੋਂ ਨੈਨੀ ਵਰਕਰ PR ਹੋਏਗੀ ਤਾਂ ਨੈਚੁਰਲੀ ਉਹ ਵੀ ਨਾਲ ਹੀ PR ਹੋਏਗਾ, ਅਨਲੈਸ ਅਦਰਵਾਈਜ਼। ਹੁਣ ਇੱਕ ਐਗਜ਼ਾਮਪਲ ਵੀ ਆ ਜਾਂਦੀ ਹੈ ਕਿ ਇੱਥੇ ਪਹੁੰਚ ਗਈ ਫੈਮਿਲੀ, ਸਪਾਊਸ ਵੀ ਆ ਗਿਆ, ਕੰਮ ਤੇ ਜਾ ਰਹੇ ਹੋ, ਕਦੇ ਫਰਾਈਡੇ ਦਾ ਸ਼ਾਮ ਹੋ ਗਈ, ਬੀਅਰ ਬੱਤੇ ਲੱਗੇ, ਕੋਈ ਡਰੰਕ ਐਂਡ ਡਰਾਈਵ ਹੋ ਗਿਆ। ਸੋ ਇਦਾਂ ਦੇ ਹਾਲਾਤਾਂ 'ਚ ਕਰਦੇ ਹੋ ਤਾਂ ਇੱਥੇ ਵੀ ਕਈ ਕੁਝ ਵਾਪਰ ਸਕਦਾ। ਹੁਣ ਜਿੰਨੇ ਆਪਣੇ ਕੋਲ ਬਹੁਤ ਸਾਰੇ ਕੇਸ ਹੁੰਦੇ ਨੇ, ਜਿਹੜੇ ਇੰਟਰਨੈਸ਼ਨਲ ਵਿਦਿਆਰਥੀ ਆਏ ਹੋਏ ਨੇ, ਉਹਨਾਂ ਦਾ ਸਭ ਕੁਝ ਸਹੀ ਚੱਲ ਰਿਹਾ ਹੁੰਦਾ, ਸਿਰਫ 1 ਸੈਕਿੰਡ ਦੀ ਗਲਤੀ ਜਾਂ 1 ਅੱਧੇ ਘੰਟੇ ਦੀ ਗਲਤੀ ਜਾਂ ਥੋੜੀ ਜਿਹੀ ਲਾਪਰਵਾਹੀ, ਕਈਆਂ ਦੇ ਕੈਰੀਅਰ ਜਿਹੜੇ ਹੈਗੇ ਨੇ ਤੁਹਾਡੇ PR ਹੋਣ ਦੇ ਡ੍ਰੀਮ ਖਤਮ ਹੁੰਦੇ ਨੇ। ਇਹ ਨਹੀਂ ਹੁੰਦਾ ਕਿ ਪਹੁੰਚ ਗਏ ਤਾਂ ਸਮਝ ਲਓ ਕਿ PR ਵੱਟਦੇ ਪਈ ਹੈ। ਸੋ ਕਈ ਵਾਰੀ ਉਹ ਵੱਟਣ ਦੀ ਪੱਕੀ ਹੋ ਜਾਂਦੀ ਹੈ ਕਿ ਜਿਵੇਂ ਟਰੰਪ ਸਾਹਿਬ ਨੇ ਬਾਰਡਰ ਉੱਤੇ ਰੁਸੀਕੋ ਤਾਂ ਕੀਤਾ ਹੋਇਆ, ਉਦਾਂ ਹੀ ਉਹ ਤੁਹਾਡੇ ਵਾਸਤੇ ਵੀ ਇਦਾਂ ਦੇ ਐਕਸ਼ਨ ਤੁਹਾਡੇ ਜਿਹੜੇ ਗਲਤ ਹੋ ਜਾਂਦੇ ਨੇ, ਉਹਦੇ ਕਰਕੇ ਤੁਹਾਡਾ PR ਹੋਣ ਦਾ ਸੁਪਨਾ ਜਾਂ ਤੁਹਾਡੀ ਇੱਥੇ ਜਿਹੜੀ ਵਧੀਆ ਲਾਈਫ ਚੱਲਣੀ ਹੈ ਉਹ 'ਚ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ। ਸੋ ਮੈਂ ਇਹ ਗੱਲ ਤਾਂ ਛੜੀ ਕਿ ਆਲਵੇਜ਼, ਚਾਹੇ ਤੁਸੀਂ ਵਰਕਰ ਦੇ ਤੌਰ ਤੇ ਆਏ ਹੋ ਜਾਂ ਇੰਟਰਨੈਸ਼ਨਲ ਵਿਦਿਆਰਥੀ ਆਏ ਹੋ, ਇੱਥੋਂ ਦੇ ਰੂਲਸ ਐਂਡ ਰੈਗੂਲੇਸ਼ਨ ਦੀ ਪਾਲਣਾ ਕਰਨੀ ਜ਼ਿੰਮੇਵਾਰੀ ਤੁਹਾਡੀ ਹੈ। ਹਮੇਸ਼ਾ ਰਿਸਪੈਕਟ ਕਰੋ ਜੋ ਇਸ ਕੰਟਰੀ ਦੇ ਰੂਲਸ ਹੈਗੇ ਨੇ, ਤਾਂ ਹੀ ਤੁਹਾਡੀ ਜਿਹੜੀ ਲਾਈਫ ਹੈਗੀ ਉਹ ਵਧੀਆ ਚੱਲੇਗੀ। ਔਰ ਜਦੋਂ ਤੁਸੀਂ ਇਸ ਉਮਰ 'ਚ ਆ ਜਾਂਦੇ ਹੋ ਤਾਂ ਕੈਨੇਡਾ ਵਿੱਚ ਤੁਹਾਡੇ ਮੋਰਚੇ ਫਤਿਹ ਹੋਣੇ ਹਮੇਸ਼ਾ ਲਾਜ਼ਮੀ ਨੇ ਜੀ। ਸਹੀ ਗੱਲ ਹੋ ਰਿਹਾ ਕਿ ਇਹ ਵੀ ਸੁਣਨ ਨੂੰ ਮਿਲ ਰਿਹਾ ਕਿ ਜਿਹੜੇ ਹੁਣ ਨੈਨੀ ਬੇਸ ਦੇ ਉੱਤੇ ਅਪਲਾਈ ਕਰ ਰਹੇ ਨੇ ਉਹਨਾਂ ਦੀ PR ਦੀ ਅਸੈਸਮੈਂਟ ਨਾਲ ਹੀ ਹੋਏਗੀ, ਜਿਹੜੇ PR ਲਈ ਐਲੀਜੀਬਲ ਹੋਣਗੇ ਸਿਰਫ ਉਹੀ ਆ ਸਕਦੇ ਹੋਣਗੇ। ਕੀ ਇਹ ਸੱਚ ਹੈ? ਬਿਲਕੁਲ। ਜਿਹੜਾ ਹੁਣ ਇੱਕ ਇਹ ਤਬਦੀਲੀ ਹੋਈ ਹੈ ਉਹਦੇ 'ਚ ਜਿਹੜੇ ਵੀ ਵਰਕਰ, ਮੈਂ ਪਹਿਲਾਂ ਸ਼ੁਰੂ ਕੀਤਾ ਸੀ ਐਲੀਜੀਬਿਲਟੀ ਯੋਗਤਾ ਤੁਹਾਨੂੰ ਦੱਸਿਆ ਨੇ ਜੀ। ਸੋ ਉੱਥੇ ਜਿਹੜੀ ਹੁਣ ਅਸੈਸਮੈਂਟ ਹੋਏਗੀ ਤਾਂ ਕਿੰਨੇ ਦੀ ਹੋਏਗੀ? ਉਹਨਾਂ ਦੀ ਹੋਏਗੀ ਜਿਹੜੇ ਮੋਰ ਕੁਆਲੀਫਾਈਡ ਨੇ। ਤਾਂ ਉਹਦੇ 'ਚ ਨੈਚੁਰਲੀ ਜਦੋਂ ਪਹਿਲਾਂ ਵੀਜ਼ਾ ਥਰੂ ਹੋ ਰਿਹਾ ਤਾਂ ਉਹਨਾਂ ਦੀ ਇੱਕ ਅਸੈਸਮੈਂਟ ਪੂਰੀ ਕਰ ਦਿੱਤੀ ਜਾਏਗੀ ਤਾਂ ਹੀ ਵੀਜ਼ਾ ਇਸ਼ੂ ਹੋ ਰਿਹਾ। ਤੇ ਉਸ ਤੋਂ ਬਾਅਦ ਜਦੋਂ 24 ਮਹੀਨੇ ਪੂਰੇ ਹੋ ਗਏ, ਨੈਨੀ ਵਰਕਰ ਦੇ ਕੰਮ ਕਰਨ ਦੇ ਸਾਰੇ ਪ੍ਰੂਫ ਹੋ ਗਏ, ਆਪਣੇ ਇੰਪਲੋਇਰ ਕੋਲ ਕੰਮ ਕੀਤਾ, ਸਾਰੀਆਂ ਪੇ ਸਟਬ ਹੈਗੀਆਂ, ਦੈਨ T4, ਦੈਨ ਟੈਕਸ ਰਿਟਰਨ ਵਗੈਰਾ ਹੋ ਗਿਆ, ਸਾਰੇ ਐਵੀਡੈਂਸ ਹੈਗੇ ਨੇ ਜੋ ਕੁਝ ਚਾਹੀਦੇ ਨਾਲ, ਤਾਂ ਉਹ ਇੱਕ ਐਪਲੀਕੇਸ਼ਨ ਤਾਂ ਐਂਡ ਤੇ ਦੇਣੀ ਪਏਗੀ ਕਿਉਂਕਿ ਉਹ ਤਾਂ ਫੈਡਰਲ ਦੀ ਐਪਲੀਕੇਸ਼ਨ ਹੈ PR ਦੀ, ਤਾਂ ਉਹਦੀ ਫੀਸ ਵਗੈਰਾ ਦੇਣੀ ਪਏਗੀ 24 ਮਹੀਨੇ ਤੋਂ ਬਾਅਦ। ਤਾਂ ਉਹ ਜਿਹੜੀ ਤੁਹਾਡਾ ਕੁਐਸਚਨ ਸੀਗਾ, ਬਿਲਕੁਲ ਅਸੈਸਮੈਂਟ ਪਹਿਲਾਂ ਹੀ ਕਰ ਲਿੱਤੀ ਜਾਏਗੀ ਤੇ ਤਾਂ ਹੀ ਇਹ ਪ੍ਰੋਗਰਾਮ 'ਚ ਬਹੁਤ ਇੱਕ ਵੱਡੀ ਚੇਂਜ ਹੋਈ ਹੈ। ਅਦਰਵਾਈਜ਼ ਇਹ ਹੁੰਦਾ ਸੀ ਕਿ ਕਈ ਵਾਰ ਨੈਨੀ ਵਰਕਰ ਪਹੁੰਚ ਗਏ, ਉਹ ਸਿੰਪਲ ਇੱਕ ਵਰਕ ਪਰਮਿਟ ਤੇ ਆ ਰਹੇ ਨੇ ਤੇ ਕੁਝ ਇਦਾਂ ਦੇ ਵੀ ਉਹਨਾਂ ਦੀਆਂ ਐਲੀਜੀਬਿਲਟੀ ਯੋਗਤਾਵਾਂ ਮੈਟ ਨਹੀਂ ਹੁੰਦੀਆਂ ਸੀ ਤੇ ਉਹਨਾਂ ਨੂੰ ਬਾਅਦ 'ਚ PR ਤੋਂ ਵੀ ਆਪਣਾ
कह लो कि टारगेट पूरा नहीं होंदा सीगा। सो एक बहुत बड़ा कह लो प्रोग्राम विच नवीं तब्दीली हैगी जिहड़ी फिर प्रोग्राम लिआंदा सरकार ने, ਜਿਹੜੇ ਡਰਾਬੈਕਸ ਸੀਗੇ ਉਹ ਦੂਰ ਕੀਤੇ ਨੇ। ਸੋ ਇਹਦੇ ਚ ਆ ਵੀ ਇੱਕ ਬਹੁਤ ਵਧੀਆ ਪਲੱਸ ਪੁਆਇੰਟ ਹੈਗਾ ਜੀ। ਤੇ ਸਰ ਹੁਣ ਜਿਵੇਂ ਹੁਣ ਦੀ ਪ੍ਰੋਸੈਸ ਦੀ ਗੱਲ ਕਰੀਏ, ਜਿਹੜੇ ਵੀ ਹੁਣ ਦੇ ਨਵੇਂ ਲੇਟੈਸਟ ਪ੍ਰੋਸੈਸ ਦੇ ਅਕੋਰਡਿੰਗ ਇੱਥੇ ਆਉਣਗੇ ਤੇ ਕੀ ਉਹ 2 ਸਾਲ ਦੇ ਵਿੱਚ ਅਪਲਾਈ ਕਰਕੇ ਪੀਆਰ ਹੋ ਸਕਦੇ ਨੇ? ਕਿੰਨੇ ਟਾਈਮ ਦਾ ਪ੍ਰੋਸੈਸ ਹੋਏਗਾ ਪੂਰਾ? ਇਹਦੇ ਚ ਇੱਕ ਗੱਲ ਵੀ ਦੱਸਣੀ ਲਾਜ਼ਮੀ ਹੈ ਕਿ ਜਿਹੜਾ ਹੁਣ वर्क परमिट मिलना हैगा, सो ये एम्प्लॉयर स्पेसिफिक नहीं हैगा, हैगा वर्क स्पेसिफिक। सो पहला की ਹੁੰਦਾ ਸੀ ਕਿ ਮੰਨ ਲਓ ਫॉर एग्जांपल ਕੋਈ एम्प्लॉयर ਬੁਲਾ ਰਿਹਾ ਕਿਸੇ ਨੂੰ ਤੇ ਉਹ एम्प्लॉयर ਦੇ ਨਾਮ ਤੇ ਹੀ ਵਰਕ ਪਰਮਿਟ ਇਸ਼ੂ ਹੋਏਗਾ ਤੇ ਉੱਥੇ ਕੰਪਲਸ਼ਨ ਨਹੀਂ ਹੁੰਦੀ ਸੀ ਵਰਕਰ ਨੂੰ ਕਿ ਉਹਨੂੰ ਹੈਵ ਟੂ ਉਸ एम्प्लॉयर ਦੇ ਨਾਲ ਹੀ ਕੰਮ ਕਰਨਾ, ਕਿਉਂਕਿ ਉਹਦੇ ਵਰਕ ਪਰਮਿਟ ਉੱਤੇ एम्प्लॉयर ਦਾ ਨਾਮ ਦਰਜ ਹੈ ਤੇ ਉਹ ਕੰਡੀਸ਼ਨਾਂ ਦਿੱਤੀਆਂ ਹੋਈਆਂ ਜਿਹੜੀਆਂ ਰੈਗੂਲੇਸ਼ਨ 186 ਹੈਗੀ ਮੈਟ ਕਰਨੀ ਲਾਜ਼ਮੀ ਹੈ। ਤੇ ਕਈ ਵਾਰੀ ਹੁਣ ਉਹ ਵਰਕਰ ਦੇ ਹਾਲਾਤ ਮੰਨ ਲਓ ਇਦਾਂ ਹੋ ਗਏ ਜਾਂ एम्प्लॉयर ਨੂੰ ਜ਼ਰੂਰਤ ਨਹੀਂ ਹੈ ਵਰਕਰ ਦੀ, ਜਾਂ ਉਹ ਵਰਕਰ ਨੂੰ ਲੱਗਦਾ ਕਿ ਮੈਂ ਇੱਥੇ ਕੰਮ ਨਹੀਂ ਕਰ ਸਕਦਾ, ਤੇ ਦੂਜੇ ਪਾਸੇ ਉਹਨਾਂ ਕੋਲ EMPLOYEE ਐਂਡ EMPLOYER ਕੰਟਰੈਕਟ ਵੀ ਹੁੰਦਾ ਤੇ ਉਹਦੇ ਚ ਲਿਖਿਆ ਹੁੰਦਾ ਕਿ ਤੁਸੀਂ 4 ਹਫ਼ਤੇ ਨੋਟਿਸ ਦੇ ਸਕਦੇ ਹੋ। ਤੇ ਕਈ ਵਾਰੀ ਉੱਤੇ ਅਬਿਊਜ਼ ਹੋ ਰਹੀ ਹੈ, ਕੁਝ ਬਹੁਤ ਸਾਰੇ ਇਦਾਂ ਦੇ ਕਲਾਇੰਟ ਸਾਡੇ ਕੋਲ ਪ੍ਰੈਕਟੀਕਲ ਕਲਾਇੰਟ ਸਾਨੂੰ ਪਿਛਲੇ ਸਾਲਾਂ ਮਿਲੇ ਵੀ ਨੇ ਜਿਨ੍ਹਾਂ ਦੇ ਆ ਕੁਝ ਵਾਪਰਿਆ ਤੇ ਉੱਥੇ ਫਿਰ ਉਸ ਵਰਕਰ ਵਾਸਤੇ ਅਬਿਊਜ਼ ਹੋ ਗਈ, ਉਹ EMPLOYER ਨੂੰ ਛੱਡ ਨਹੀਂ ਸਕਦਾ। ਜੇ ਛੱਡੇਗਾ ਤਾਂ ਦੂਜੇ EMPLOYER ਕੋਲ ਤਾਂ ਜਾਏਗਾ ਜੇ ਦੂਜੇ EMPLOYER ਕੋਲ ਇੱਕ ਪਹਿਲਾਂ ਉਹ LME ਲਏਗਾ EMPLOYER ਤੇ ਫਿਰ ਉਹਦਾ ਵਰਕ ਪਰਮਿਟ ਅਪਲਾਈ ਕਰੇਗਾ। ਉਹ ਇੱਕ ਪ੍ਰੋਸੈਸ ਬਹੁਤ ਕਹ ਲਓ ਕਿ ਫੇਅਰ ਪ੍ਰੋਸੈਸ ਨਹੀਂ ਸੀਗੀ। ਤੇ ਜਿਹੜਾ ਹੁਣ ਉਹਨੂੰ ਮਿਲ ਰਿਹਾ ਵਰਕ ਪਰਮਿਟ ਉਹ ਇੱਕ ਹੈਗਾ ਜੌਬ ਸਪੈਸਿਫਿਕ ਜਾਂ ਵਰਕ ਸਪੈਸਿਫਿਕ, ਜਿਹੜੀ ਜੌਬ ਕਾਦੀ ਹੈ, ਨੈਨੀ ਵਰਕਰ ਦੀ ਹੈ ਤੇ ਉਹਦੇ ਉੱਤੇ ਲੁਕਸ ਲਾਈਕ ਜੌਬ ਤਾਂ ਉਹਨੇ ਨੈਨੀ ਦੀ ਕਰਨੀ ਹੈ ਪਰ ਉੱਤੇ EMPLOYER ਦੀ ਕੋਈ ਕੰਡੀਸ਼ਨ ਨਹੀਂ। ਜੇ ਉਹਨੂੰ ਲੱਗਦਾ ਕਿ ਮੈਂ ਅੱਜ ਇਸ EMPLOYER ਨਾਲ ਕੰਮ ਨਹੀਂ ਕੰਟੀਨਿਊ ਕਰ ਸਕਦਾ ਤਾਂ ਉਹ ਦੂਜਾ ਕੋਈ EMPLOYER ਲੱਭ ਕੇ ਉਹਦਾ ਇਮੀਡੀਏਟਲੀ ਕੰਮ ਸ਼ੁਰੂ ਕਰ ਸਕਦਾ। ਸੋ ਇਹਦੇ ਚ ਇੱਕ ਵੀ ਤਬਦੀਲੀ ਹੋਈ ਹੈ ਜਿਹੜੀ ਕਿ ਵਰਕਰ ਦੇ ਪੱਖ ਦੀ ਸੀਗੀ। ਸੋ ਇੱਕ ਬਹੁਤ ਵੈਲਿਡ ਪੁਆਇੰਟ ਸੀਗਾ, ਜ਼ਰੂਰੀ ਸੀਗਾ, ਕਿਉਂਕਿ ਜਦੋਂ ਵੀ ਪ੍ਰੋਗਰਾਮ ਆਉਂਦੇ ਨੇ ਹੁਣ 5 ਸਾਲ ਦਾ ਪਾਇਲਟ ਲਿਆਂਦਾ ਸਰਕਾਰ ਨੇ ਤਾਂ ਇਹ ਚ ਕਾਫੀ ਜ਼ਿਆਦਾ ਜਿਹੜੇ ਪਿਛਲੇ ਡਰਾਬੈਕ ਸੀਗੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਜਦੋਂ ਹੁਣ ਆਪਣਾ 19 ਤੋਂ ਸ਼ੁਰੂ ਕੀਤਾ ਜੂਨ 2019 ਤੋਂ ਤੇ 2024 ਤੱਕ ਚੱਲੇਗਾ ਤਾਂ ਬਾਕੀ ਇੱਥੇ ਜਿਹੜਾ ਆਪਾਂ ਜ਼ਿਕਰ ਕੀਤਾ ਕਿ ਕੈਪ ਲੱਗੀ ਹੋਈ ਹੈ, ਉਹਦਾ ਕਾਰਨ ਇਹ ਹੈ ਕਿ ਜਦੋਂ ਇੱਕ ਪ੍ਰੋਗਰਾਮ ਦੀਆਂ ਐਪਲੀਕੇਸ਼ਨਾਂ ਡਿਪਾਰਟਮੈਂਟ ਦੇ ਕੋਲੇ ਹਜ਼ਾਰਾਂ ਚ ਹੀ ਹੋ ਜਾਣ ਤੇ ਉਹਨਾਂ ਨੂੰ ਹੈਂਡਲ ਕਰਨਾ, ਪ੍ਰੋਸੈਸ ਕਰਨਾ। ਪਿੱਛੇ ਦੇ ਕੀ ਹੋਇਆ ਕਿ ਹੁਣ ਤੋਂ 5 ਸਾਲ ਪਹਿਲਾਂ ਨੈਨੀ ਵਰਕਰ ਇੱਥੇ ਪਹੁੰਚ ਗਏ ਤਾਂ ਜਦੋਂ ਆਪਣੀ PR ਦੀ ਫਾਈਲ ਦੀ ਐਲੀਜੀਬਿਲਿਟੀ ਬਣਾ ਕੇ 24 ਮਹੀਨੇ ਬਾਅਦ ਫਾਈਲ ਲਗਾ ਰਹੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੀ ਐਪਲੀਕੇਸ਼ਨ ਪ੍ਰੋਸੈਸ ਹੋਣ ਨੂੰ 36 ਮਹੀਨੇ ਲੱਗਣੇ ਸ਼ੁਰੂ ਹੋ ਗਏ ਜੀ। ਆਫ ਕੋਰਸ 3 ਸਾਲ 3.5 ਸਾਲ। ਸੋ ਉਹ ਇੱਕ ਹੋਰ ਵੱਡਾ ਡਰਾਬੈਕ ਹੋ ਗਿਆ। ਤਾਂ ਜੋ ਹੁਣ ਕੀਤਾ ਇਟਸ ਗੁੱਡ ਥਿੰਗ ਕਿ ਹਾਂ ਕੈਪ ਹੈਗੀ ਹੈ, 19 ਫਾਈਲਸ ਆ ਰਹੀਆਂ ਨੇ, 19 ਐਪਲੀਕੈਂਟਸ ਆਉਣਗੇ, 2 ਸਾਲ ਬਾਅਦ ਆਪਣੀ PR ਲਗਾਉਣਗੇ, ਐਪਲੀਕੇਸ਼ਨ ਜਾਏਗੀ। ਸੋ ਇੱਕ ਸਾਈਕਲ ਹੈਗਾ ਜਿਹੜਾ ਕਿ ਮੇਨਟੇਨ ਡਿਪਾਰਟਮੈਂਟ ਕਰ ਸਕਦਾ ਤੇ ਸਾਰਿਆਂ ਵਾਸਤੇ ਵਧੀਆ ਪ੍ਰੋਗਰਾਮ ਹੈਗਾ ਜੀ। ਸਰ ਇਹ ਹੁਣ ਜਿਵੇਂ ਫੈਡਰਲ ਲੈਵਲ ਦਾ ਹੈਗਾ ਤੇ ਤੁਸੀਂ ਜਿਵੇਂ ਕਿਸੇ ਨੇ ਕਿਸੇ ਹੋਰ ਪ੍ਰੋਵਿੰਸ ਦੇ ਵਿੱਚ ਅਪਲਾਈ ਕਰਨਾ ਹੋਵੇ, ਆਪਣੇ ਰਿਲੇਟਿਵਸ ਕਿਸੇ ਨੂੰ ਅਪਲਾਈ ਕਰਨਾ ਚਾਹੁੰਦੇ ਨੇ, ਕਿੱਥੇ ਤੁਸੀਂ ਮਤਲਬ ਕਰ ਸਕਦੇ ਹੋ ਅਪਲਾਈ? ਬਿਲਕੁਲ ਤਰਨ ਜੀ, ਨਾਰਮਲੀ ਹੁਣ ਸਾਡੇ ਕੋਲ ਬਹੁਤ ਸਾਰੇ ਕਲਾਇੰਟਸ ਨੇ। ਇਕੱਲੇ ਸਾਡਾ ਆਫਿਸ ਟੋਰਾਂਟੋ ਚ ਹੈਗਾ, ਇੰਡੀਆ ਚ ਮੋਹਾਲੀ ਹੈਗਾ, ਸਾਡੇ ਕੋਲ BC ਤੱਕ ਤੋਂ ਵਿਨੀਪੈਗ ਤੱਕ ਤੋਂ ਜਿੱਥੇ ਵੀ ਕਿਤੇ ਕੋਈ ਸਾਨੂੰ ਰੈਫਰ ਕਰਦਾ ਜਾਂ ਸਾਡਾ ਪਤਾ ਹੈ ਕਿ ਕਈ ਸਾਲਾਂ ਤੋਂ ਅਸੀਂ ਪ੍ਰੈਕਟਿਸ ਕਰ ਰਹੇ ਹਾਂ, ਹਜ਼ਾਰਾਂ ਹੀ ਸਾਡੇ ਕੋਲ ਥਰੂ ਹੋਏ ਨੇ, ਪੋਜ਼ਿਟਿਵ ਹੋਏ ਨੇ, ਇੱਥੇ ਪਹੁੰਚਣ ਦਾ PR ਵੀ ਹੋਏ ਨੇ। ਤਾਂ ਜਿੱਥੇ ਵੀ ਕਿਤੇ ਬੈਠੇ ਹੋ ਸਾਨੂੰ ਆਹ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹੋ, WhatsApp ਮੈਸੇਜ ਕਰਦਾ ਕਰੋ, ਜ਼ਿਆਦਾ ਰੀਚੇਬਲ ਹੋ ਜਾਂਦਾ ਹੈ। ਜਾਂ ਤੁਸੀਂ ਇੰਡੀਆ ਬੈਠੇ ਹੋ ਸਾਨੂੰ ਦੇਖ ਰਹੇ ਹੋ ਪ੍ਰੋਗਰਾਮ ਤਾਂ ਤੁਸੀਂ ਮੋਹਾਲੀ ਆਫਿਸ ਨੂੰ ਵੀ ਸੰਪਰਕ ਕਰ ਸਕਦੇ ਹੋ। ਸੋ ਜਿੱਥੇ ਕਿਤੇ ਵੀ ਹੈਗੇ ਹੋ ਤਾਂ ਅਸੀਂ ਤਾਂ ਉਹਨਾਂ ਦੀ ਅਸੈਸਮੈਂਟ ਕਰਕੇ ਇਮੀਡੀਏਟਲੀ ਉਹ ਜਿਹੜਾ ਹੈਗਾ ਆਪਾਂ ਜੇ ਪੋਜ਼ਿਟਿਵ ਹੈਗਾ ਤਾਂ ਸਾਰੀ ਸਰਵਿਸ ਇੱਥੇ ਬੈਠੇ ਟੋਰਾਂਟੋ ਸਾਡਾ ਮੇਨ ਆਫਿਸ ਹੈਗਾ ਤੇ ਇੱਥੋਂ ਅਸੀਂ ਸਾਰੀ ਸਰਵਿਸ ਸ਼ੁਰੂ ਤੋਂ ਲੈ ਕੇ ਅੰਤ ਤੱਕ ਦਿੰਦੇ ਹਾਂ ਜੀ। ਜੀ ਬਿਲਕੁਲ। ਤੇ ਸਰ ਹੁਣ ਸਮਾਂ ਵੀ ਇਜਾਜ਼ਤ ਲੈਣ ਦਾ ਹੋ ਰਿਹਾ ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਬਿਲਕੁਲ, ਮੈਂ ਤਾਂ ਆਲਵੇਜ਼ ਗੱਲ ਕਰਨਾ ਹੁੰਦਾ ਇਮੀਗ੍ਰੇਸ਼ਨ ਹਰ ਪਰਿਵਾਰ ਦੀ ਜ਼ਰੂਰਤ ਹੈ, ਖਾਸ ਕਰ ਨੈਨੀ ਵਰਕਰ, ਪਰ ਸਹੀ ਸਮੇਂ ਤੇ ਸਹੀ ਜਾਣਕਾਰੀ ਜ਼ਰੂਰ ਲਿਆ ਕਰੋ ਤਾਂ ਹੀ ਤੁਹਾਡੇ ਜਿਹੜੇ ਮੋਰਚੇ ਨੇ ਸਹੀ ਤਰੀਕੇ ਨਾਲ ਫਤਿਹ ਹੋਣਗੇ। ਸੋ ਥੈਂਕ ਯੂ ਸੋ ਮਚ ਸਰ, ਤੁਸੀਂ ਨੈਨੀ ਕੋਰਸ ਦੇ ਉੱਤੇ ਇੰਨੀ ਵਧੀਆ ਸਾਨੂੰ ਜਾਣਕਾਰੀ ਦਿੱਤੀ ਹੈ। ਮੋਸਟਲੀ ਸਾਡੇ ਜਿਹੜੇ ਦਰਸ਼ਕ ਨੇ ਇਸ ਬਾਰੇ ਵਿੱਚ ਬਹੁਤ ਜ਼ਿਆਦਾ ਪੁੱਛ ਰਹੇ ਸੀ, ਸੋ ਜਿਹੜੇ ਉਹਨਾਂ ਦੀ ਮਿਸਕਨਸੈਪਸ਼ਨ ਸੀ ਉਹ ਵੀ ਕਲੀਅਰ ਹੋਈਆਂ ਹੋਣਗੀਆਂ। ਅੱਜ ਦਰਸ਼ਕਾਂ ਨੂੰ ਵੀ ਇਹੀ ਅਪੀਲ ਹੈ ਕਿ ਬਹੁਤੀ ਵਾਰੀ ਤੁਸੀਂ ਜਦੋਂ ਸਾਨੂੰ ਕਮੈਂਟ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਡੀ ਪੂਰੀ ਜਾਣਕਾਰੀ ਨਹੀਂ ਹੁੰਦੀ, ਜਿਸ ਕਰਕੇ ਤੁਹਾਨੂੰ ਪੂਰੀ ਅਸੀਂ ਉਹਦੀ ਜਾਣਕਾਰੀ ਮੁਹੱਈਆ ਨਹੀਂ ਕਰਵਾ ਪਾਉਂਦੇ ਉਸ ਪ੍ਰਸ਼ਨ ਦੀ। ਸੋ ਜੇਕਰ ਤੁਸੀਂ ਆਪਣੇ ਪ੍ਰਸ਼ਨ ਦੇ ਸੰਬੰਧ ਵਿੱਚ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਗੈਰੀ ਜੀ ਨੂੰ ਉਹਨਾਂ ਦੇ ਨਾਮ ਦੇ ਨੀਚੇ ਲਿਖੇ ਨੰਬਰਸ ਦੇ ਉੱਤੇ ਕਾਲ ਕਰ ਸਕਦੇ ਹੋ। WhatsApp ਨੰਬਰ ਵੀ ਹੈ ਤੇ ਨਾਲ ਦੀ ਨਾਲ ਇੱਥੋਂ ਦਾ ਨੰਬਰ ਵੀ ਲਿਖਿਆ ਹੋਇਆ। ਸੋ ਇਹਨਾਂ ਨੰਬਰਸ ਤੇ ਕਾਲ ਕਰਕੇ ਤੁਸੀਂ ਆਪਣੇ ਪ੍ਰਸ਼ਨ ਪੁੱਛ ਸਕਦੇ ਹੋ ਤੇ ਤੁਸੀਂ ਆਪਣੇ ਬਾਰੇ ਕੋਈ ਵੀ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਪ੍ਰੋਸੈਸ ਬਾਰੇ, ਉਹ ਜਾਣਕਾਰੀ ਹਾਸਲ ਕਰ ਸਕਦੇ ਹੋ। ਫਿਲਹਾਲ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਟੂਡੀਓ ਚ ਆਉਣ ਲਈ। ਸ਼ੁਕਰੀਆ ਜੀ, ਧੰਨਵਾਦ। ਤੇ ਇਸੀ ਪ੍ਰੋਗਰਾਮ ਇਮੀਗ੍ਰੇਸ਼ਨ ਮੈਟਰਸ ਫਿਲਹਾਲ ਦਿਓ ਇਜਾਜ਼ਤ। ਦੇਖਦੇ ਰਹੋ ਹਮਦਰਦ TV। ਸਤਿ ਸ਼੍ਰੀ ਅਕਾਲ।